करियन राग श्री गुरु शब्द कमाए जना जीते पांच विकार तिन संतन को वंदना सिर चरणन पर तार एकंकार सतगुरु ते प्रसाद सच होए वाहे गुरु जी की फते विघ्न विनाशन सोए वाहे गुरु जी की फते विघ्न विनाशन सोए वाहे गुरु जी निशानी छंद काले मुख मीणा पयो बड दंभ कमावै बेग बाग शुभ मोर के जीवन चुन खावै काले मुख मीणा पयो वाहेगुरु जी का खालसा वाहेगुरु जी की फतेह। परम सत्कार जोग चबर शत्र तख्त दे मालक तन तन आदि श्री गुरु ग्रंथ साहिब महाराज जी दी परम पवित्र सत संगत हजूरी अंदर गुरु तेग बहादुर साहिब महाराज जी दे महान पावन पवित्र स्थान गुरुद्वारा श्री भोरा साहिब जी विखे गुरु तक दी दरबारा अंदर सजे हुए दीवाना च हाजरियां भर के राह प्राप्त कर रहे गुरु प्यारे खालसा साध संगत जी वड्डे भाग हन जो महाराज दे पावन स्थाना दी हाजरी सेवा पर प्राप्त हो रही है यात्रा करन दा सुभाग मिलिया। सतगुरु अर्जन देव महाराज साहिब दे पवित्र जीवन दे कथा दे प्रसंग चल रहे हन जिस विच आप जी ने पिछले समय दौरान श्रवण कीता है। लाहौर दे लागे हेरी नगर है जो ब्रछी जान का सौरा नगर है ते सुरे खान ने इन पटा भी लिख के दिता। उतों भाई गुरदास साहब इन समझाउन आए ने अमृतसर साहब तो चल के उस स्थान ते भी महाराज साहब जी का वेख तेरे नाल कितना सरल हृदय नाल चल रहे ने तो अमृतसर साहब चल पर नहीं सुनी कोई गल माड़ियां चंगियां बोलियां भी मैं तो दिल्ली जा के शिकायत करांगा उत्थों गुरु बनांगा तो तुहानू नहीं रहण देंगा किसे नूं। भाई गुरदास साहिब जी ने भी बचन उन्हूं कह दे भी तू तेनू माण मिलता पर तू अपना सन्मान आप गवा रहा कलंक इहो जिहा लगूगा जिहड़ा लछूगा नहीं कदी तुरकां दे तरले कढेगा जाके हुण तां तेनू अमृतसर च वड्याई मिलनी सी जे मेरे कहण ते चल पैंदा नहीं मन्निया। भाई गुरदास साहिब जी चल पे अमृतसर साहिब राज पंजवें पातशाह दे गुण चेते करदे आउंदे गुरु साहिब दे दर्शन कीते महाराज ने पुछया भी की कहिंदे ने भरा प्रजी जन जी तां उस वेले इक वार बना के जिहड़ी 36वीं वार है भाई गुरदास जी दी उहदे च जे जे प्रजी जन दा हाल है उह कह सुणाया उस वार दे च कुझ हिस्सा अर्थ भाव के रूप के भाई संतोख सिंह जी ने भी लिखा है जे भाई गुरदास साहब जी पृथ्वी जंग की हालत गुरु अर्जन देव महाराज नूं दस रहे ने ते जिवें जहांगीर दे कोल हुण पहुंचेगा ये कथा आपां सरवण करांगे। सतगुरु महाराज के चरण कमलों का तरीए ध्यान रसना करो पवित्र लवाओ हाजरी सारी संगत आखो सतनाम श्री वाहे गुरु साहिब जी सतनाम श्री वाहे गुरु साहिब जी निशानी छंद काले मुख मीणा पयो। भाई गुरदास साहिब जी गुरु अर्जन देव महाराज नूं दस रहे ने सतगुरां ने जदों पुछया भी भरा जी की चाहुंदे ने उहदी की हालत है तां कहण लगे महाराज काले मूंह वाला प्रचिया मीणा बन गया मीणा
ਅੰਦਰੋਂ ਬੜਾ ਮੀਸਣਾ ਹੈ ਬਟ ਦੰਭ ਕਮਾਵੇ ਉਹਦੇ ਬੜਾ ਵੱਡਾ ਮਹਾਰਾਜ ਦੰਭ ਪਖੰਡ ਕਮਾਉਂਦਾ ਹੈ ਬਹੁਤ ਵੱਡਾ ਵਿਖਾਵਾ ਕਰਦਾ ਏ ਵੇਖ ਬਾਖ ਸ਼ੁਭ ਮੋਰ ਕੇ ਅਜੇ ਸੋਹਣਾ ਵੇਸ਼ ਹੋਵੇ ਮੋਰ ਦਾ ਮੋਰ ਦੀਆਂ ਬਾਤਾਂ ਉਹਦੇ ਬਚਨ ਵੀ ਸੋਹਣੇ ਲੱਗਦੇ ਹਨ ਬਾਹਰੋਂ ਵੀ ਸੋਹਣਾ ਹੁੰਦਾ ਜੀਵਨ ਚੁਨ ਖਾਵੇ ਪਰ ਫੇਰ ਵੀ ਖਾਂਦਾ ਤੇ ਜੀਵਾਂ ਨੂੰ ਚੁੱਕ ਕੇ ਹੀ ਆ ਨਾ ਖਾਂਦਾ ਤੇ ਮੋਰ ਵੀ ਜੀਵ ਮਾਰ ਕੇ ਹੀ ਹੈ ਇਸੇ ਤਰ੍ਹਾਂ ਮਹਾਰਾਜ ਪ੍ਰਚੀ ਚੰਦ ਹੈ ਗਿਆਨਹੀਨ ਗੁਰ ਬਨਤ ਹੈ ਗਿਆਨਹੀਨ ਹੈ ਤੇ ਮੋਰ ਵਾਂਗ ਸੋਹਣਾ ਬਾਹਰੋਂ ਲਿਬਾਸ ਵੀ ਧਾਰਿਆ ਹੈ ਤੇ ਆਪਣੇ ਆਪ ਦੇ ਵਿੱਚ ਬੋਲਦਾ ਵੀ ਚੰਗਾ ਏ ਪਰ ਗਿਆਨਹੀਣ ਹੋਣ ਕਰਕੇ ਸਮਝ ਕੋਈ ਨੀ ਪਰਮਾਰਥ ਦੀ ਕੇਵਲ ਰੁਪਈਆ ਪੈਸਾ ਦਿਖਦਾ ਤੇ ਗੁਰੂ ਬਣ ਬਣ ਕੇ ਬਹਿੰਦਾ ਹੈ ਉਹ ਨਮੋ ਨਾ ਠਾਣੇ ਉਹਨੂੰ ਮਹਾਰਾਜ ਕੋਈ ਨਮਸਕਾਰ ਨੀ ਕਰਦਾ ਕੋਈ ਮੱਥਾ ਨੀ ਟੇਕਦਾ ਇਸ ਕਰਕੇ ਜ਼ਿਆਦਾ ਹੀ ਤੜਫਦਾ ਹੈ ਗੋਟੇ ਸੰਗਤ ਮੀਣਿਆ ਤੇ ਜਿਹੜਾ ਮੀਣੇ ਦੀ ਗਾੜੀ ਸੰਗਤ ਹੈ ਨਾ ਜਿਹੜੇ ਚਾਰ ਪੰਜ ਮਹਾਰਾਜ ਉਹਨੂੰ ਮੰਨਣ ਵਾਲੇ ਆਉਂਦੇ ਨੇ ਉਹ ਵੀ ਬੜੀ ਮੀਣਿਆ ਦੀ ਸੰਗਤ ਵੀ ਬੜੀ ਭੈੜੀ ਹੈ ਗੁਰ ਨਿੰਦ ਮਹਾਰਾਜ ਜੀ ਗੁਰੂ ਨਿੰਦਾ ਕਰਦੇ ਨੇ ਗੁਰੂ ਘਰ ਦੀ ਨਿੰਦਾ ਮੀਣੇ ਕਰਦੇ ਹਨ ਦੁਰਮਤ ਜੀਵਤ ਕਰਤ ਹੈ ਇਹ ਗਰੀਬ ਨਿਵਾਸ ਸੱਚੇ ਪਾਤਸ਼ਾਹ ਦੁਰਮਤ ਜੀਵਤ ਕਰਤ ਹੈ ਜਿਉਂਦੇ ਜੀ ਭੈੜੀ ਮਤ ਧਾਰਨ ਕੀਤੀ ਹੈ ਪ੍ਰਿਥੀ ਚੰਦ ਨੇ ਜਪ ਗਹਿ ਜਮ ਮਾਰੇ ਤਦੋਂ ਉਹਨੂੰ ਪਤਾ ਲੱਗੇਗਾ ਇਹਨਾਂ ਨਿੰਦਕਾਂ ਨੂੰ ਜਦੋਂ ਜਪ ਫੜ ਕੇ ਤੇ ਮਾਰੇਗਾ ਭਾਵ ਸਜ਼ਾ ਦੇਵੇਗਾ ਮੂੜ ਕਪੱਤਾ ਹੋਏਗਾ ਉਸ ਵੇਲੇ ਮਹਾਰਾਜ ਜੀ ਇਹ ਫਿਰ ਝੂਠਾ ਜਿਹੜਾ ਹੈ ਨਾ ਬੇਪਤਾ ਹੋਏਗਾ ਪ੍ਰਿਥੀ ਚੰਦ ਦੀ ਪਤ ਨਹੀਂ ਰਹੇਗੀ ਦੁੱਖ ਸਹੇ ਕਰਾਰੇ ਤਗੜਾ ਹੀ ਮਹਾਰਾਜ ਸਾਹਿਬ ਜੀ ਦੁੱਖ ਸਹਾਰੇਗਾ ਕਿਤੇ ਆਦਿਕ ਜਿਸ ਮੈਂ ਕਹਿਓ ਕਿਤੇ ਆਦਿਕ ਜਿਹੜੇ ਹੋਰ ਵੀ ਕਈ ਬਚਨ ਜਿਸ ਵਾਰ ਦੇ ਚ ਕਹੇ ਸਨ ਸਭ ਵਾਰ ਸੁਣਾਏ ਸਾਰੀ ਵਾਰ ਭਾਈ ਗੁਰਦਾਸ ਸਾਹਿਬ ਜੀ ਨੇ ਪੰਜਵੇਂ ਪਾਤਸ਼ਾਹ ਨੂੰ ਸੁਣਾਈ ਹੈ ਜਿਹਦੇ ਪ੍ਰਿਥੀ ਜਗ ਦੀ ਹਾਲਤ ਹੈ ਨਹਿ ਮਾਨੈ ਸ਼੍ਰੀ ਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਜੋ ਆਪ ਜੀ ਦੇ ਘਰ ਦੀ ਮਹਿਮਾ ਵਡਿਆਈ ਹੈ ਉਹ ਦੁਸ਼ਟ ਵਡਾਈ ਉਹ ਜਿਹੜਾ ਦੁਸ਼ਟ ਹੈ ਉਹਨੇ ਤੁਹਾਡੀ ਵਡਿਆਈ ਨਹੀਂ ਜਾਣੀ ਨਹਿ ਮਾਨੈ ਸ਼੍ਰੀ ਗੁਰੂ ਜੀ ਹੇ ਗੁਰੂ ਅਰਜਨ ਦੇਵ ਪਾਤਸ਼ਾਹ ਜੇ ਤੁਸੀਂ ਕਹਿ ਕੇ ਭੇਜਿਆ ਮੈਂ ਉਹਨੂੰ ਸਮਝਾਇਆ ਪਰ ਪ੍ਰਿਥੀ ਚੰਦ ਨਹੀਂ ਮੰਨਦਾ ਉਹਦੇ ਬੜਾ ਹੀ ਵੱਡਾ ਮਹਾਰਾਜ ਦੁਸ਼ਟ ਹੈ ਸਿਕਤਾ ਮੈਂ ਤੇ ਯਤਨ ਕਰ ਇਹ ਕੁਝ ਉਦਾਹਰਨਾਂ ਦਿੱਤੀਆਂ ਮਹਾਰਾਜ ਰੇਤਾ ਜੋ ਕੋਈ ਥੋੜਾ ਬਹੁਤ ਯਤਨ ਕਰਕੇ ਤੇਲ ਜੋ ਨਿਕਸਾਵੇ ਜੇ ਕੋਈ ਉਹਦੇ ਵਿੱਚੋਂ ਤੇਲ ਕੱਢ ਲੇ ਰੇਤ ਹੈ ਰੇਤ ਦੇ ਵਿੱਚੋਂ ਕਹਿੰਦੇ ਜੇ ਕੋਈ ਜਤਨ ਕੱਢ ਕੇ ਤੇ ਤੇਲ ਕੱਢ ਲਵੇ ਕਮਟ ਪੀਠ ਭਰ ਪਾਤ ਕਿਸ ਇਸ ਤਰ੍ਹਾਂ ਜਿਹੜਾ ਕਸ਼ੂ ਗੁਮਾ ਹੈ ਉਹਦੀ ਮਹਾਰਾਜ ਪਿੱਠ ਦੇ ਉੱਤੇ ਕਿਸੇ ਤਰ੍ਹਾਂ ਦੇ ਨਾਲ ਕੋਈ ਵਾਲ ਉੱਗ ਜਾਣ ਬਹੁ ਬਾਰ ਜਮਾਵੇ ਤੇ ਜੇ ਕੋਈ ਏਦਾਂ ਦਾ ਕੋਈ ਉਦਮ ਕਰੇ ਵੀ ਕਮਕ ਪੀਠ ਭਰ ਪਾਤ ਕਿਸ ਵੀ ਕਿਸੇ ਤਰ੍ਹਾਂ ਕਿਸੇ ਢੰਗ ਦੇ ਨਾਲ ਵਾਲ ਉਗਾ ਦੇਵੇ ਕਿਉਂਕਿ ਰੇਤ ਚੋਂ ਤੇਲ ਨਹੀਂ ਨਿਕਲਦਾ ਤੇ ਕਸ਼ੂ ਕੁਮੇ ਦੀ ਪਿੱਠ ਤੇ ਵਾਲ ਨਹੀਂ ਹੁੰਦੇ ਭਾਈ ਗੁਰਦਾਸ ਜੀ ਕਹਿੰਦੇ ਜੇ ਕੋਈ ਯਤਨ ਕਰਕੇ ਤੇਲ ਕੱਢ ਲਵੇ ਰੇਤਾ ਚੋਂ ਤੇ ਜੇ ਕੋਈ ਕਸ਼ੂ ਕੁਮੇ ਦੀ ਪਿੱਠ ਤੇ ਵਾਲ ਪੈਦਾ ਕਰ ਦੇਵੇ ਸਿਰ ਪਰ ਰਾਛਪ ਸੱਸੇ ਕੇ ਇਸੇ ਤਰ੍ਹਾਂ ਕਹਿੰਦੇ ਵੀ ਸਏ ਦੇ ਤੇ ਗਧੇ ਦੇ ਸਿਰ ਦੇ ਉੱਤੇ ਉਗਵਾਏ ਵਿਖਾਨਾ ਜੇ ਕੋਈ ਸਿੰਘ ਉਗਾ ਕੇ ਵਿਖਾ ਦੇਵੇ ਕਿਉਂਕਿ ਉਹਨਾਂ ਦੇ ਸਿੰਘ ਨਹੀਂ ਹੁੰਦੇ ਤੇ ਜੇ ਕੋਈ ਕਹਿੰਦੇ ਸਿੰਘ ਉਗਾ ਦੇਵੇ ਕਦੇ ਦੇ ਸਿੰਘ ਹੋ ਜਾਣ ਜੇ ਤਉ ਦੁਸ਼ਟਣ ਕੇ ਹਿਰਦੇ ਮਹਿ ਤਾਂ ਕਿਤੇ ਜਾ ਕੇ ਮਹਾਰਾਜ ਜਿਹੜੇ ਦੁਸ਼ਟ ਲੋਕ ਨੇ ਉਹਨਾਂ ਦੇ ਹਿਰਦੇ ਦੇ ਵਿੱਚ ਕਰੇ ਮਹਾਨਾ ਜਿਹੜੇ ਮਹਾਨ ਗੁਣ ਨੇ ਉਹ ਪੈਦਾ ਹੋ ਸਕਦੇ ਨੇ ਵੀ ਜੇ ਤਾਂ ਰੇਤ ਦੇ ਵਿੱਚੋਂ ਤੇਲ ਨਿਕਲਦਾ ਹੈ ਜੇ ਕਸ਼ੂ ਦੀ ਪਿੱਠ ਤੇ ਵਾਲ ਉੱਗਦੇ ਨੇ ਜੇ ਮਹਾਰਾਜ ਸਹੇ ਕਦੇ ਦੇ ਸਿੰਘ ਆ ਜਾਣ ਇਸ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਕਹਿੰਦੇ ਵੀ ਫੇਰ ਤੇ ਹੋ ਸਕਦਾ ਪ੍ਰਿਥੀ ਚੰਦ ਵਰਗੇ ਦੁਸ਼ਟਾਂ 'ਚ ਵੀ ਚੰਗੇ ਗੁਣ ਆ ਜਾਣ ਜੇ ਸਰਪ ਨ ਮਨ ਮ੍ਰਿਦੁਲਤਾ ਜੇ ਕਹਿੰਦੇ ਵੀ ਸੱਪ ਦੇ ਮਨ 'ਚ ਵੀ ਨਿਰਮਲਤਾ ਆ ਜੇ ਸੱਪ ਵੀ ਅੰਦਰੋਂ ਦਇਆਵਾਨ ਹੋ ਜਾਵੇ ਡੰਗ ਮਾਰਨਾ ਛੱਡ ਦੇਵੇ ਕਿਉਂ ਹੂੰ ਹੋਏ ਜਾਏ ਜੇ ਕਿਸੇ ਢੰਗ ਦੇ ਨਾਲ ਕਹਿੰਦੇ ਸੱਪ ਦੇ ਵਿੱਚ ਨਿਮਰਤਾ ਨਿਰਮਾਣ ਗੁਣਾ ਕੋਮਲਤਾ ਆਵੇ
ਉਹਦਾ ਹਿਰਦਾ ਵੀ ਕਹਿੰਦੇ ਵੀ ਦ੍ਰਵੀ ਭੂਤ ਹੋ ਜਾਵੇ ਤਾਂ ਦੁਸ਼ਟਣ ਕੇ ਸਰਲਤਾ ਤਾਂ ਫਿਰ ਦੁਸ਼ਟ ਵੀ ਸਰਲ ਹੋ ਸਕਦੇ ਨੇ ਪ੍ਰਿਥੀ ਜਾਂਦਾ ਅੱਗੇ ਫੇਰ ਤਾਂ ਮਹਾਰਾਜ ਸਮਝ ਸਕਦੇ ਨੇ ਜੇ ਸੱਪ ਡੰਗ ਮਾਰਨਾ ਛੱਡ ਦੇਵੇ ਔਰ ਮਹਿ ਉਪਜਾਏ ਤਾਂ ਕਿਤੇ ਪ੍ਰਿਥੀ ਜਾਂਦੇ ਹਿਰਦੇ ਦੇ ਵਿੱਚ ਵੀ ਸਰਲਤਾ ਸਿੱਧਾਪਣ ਪੈਦਾ ਹੋਵੇਗਾ ਨਹੀਂ ਤੇ ਬੜਾ ਉਲਝਿਆ ਹੋਇਆ ਹੈ ਅੰਦਰੋਂ ਗੁੰਝਲਾਂ ਬੜੀਆਂ ਨੇ ਉਹਦੇ ਵਿੱਚ ਆਵੇ ਬ੍ਰਹਮਾ ਆਪ ਭੀ ਉਹਦੇ ਮਹਾਰਾਜ ਜਿਹੜਾ ਬ੍ਰਹਮਾ ਬੜਾ ਵੱਡਾ ਵਕਤਾ ਮੰਨਿਆ ਹੈ ਨਾ ਜੇ ਉਹ ਆਪ ਵੀ ਆ ਜਾਵੇ ਕੁਟਲ ਸਮਝਾਵੇ ਇਸ ਕੁਟਲ ਆਪਣੇ ਮਨ ਚ ਧਾਰਨ ਕਰਦਾ ਮੈਂ ਬਹੁ ਬਾਰੀ ਬਿਨੈ ਕਰ ਹੁਣ ਮਹਾਰਾਜ ਮੈਂ ਗਿਆ ਤੁਹਾਡੇ ਕਹਿਣ ਤੇ ਬੜੀ ਵਾਰ ਬੇਨਤੀਆਂ ਕੀਤੀਆਂ ਹੈ ਤੇ ਮੈਂ ਵੱਡਾ ਸੀ ਮੈਂ ਹੁਕਮ ਵੀ ਕਰ ਸਕਦਾ ਸੀ ਮਾਮਾ ਸੀ ਪਰ ਬੇਨਤੀ ਕੀਤੀ ਬੰਦੇ ਜੁਗ ਪਾਨਾ ਉਹਨੂੰ ਗੁਰੂ ਬਣ ਦੀ ਬੜੀ ਚਾਹਨਾ ਹੈ ਤੇ ਮੈਂ ਉਹਨੂੰ ਜਾ ਕੇ ਨਮਸਕਾਰ ਵੀ ਕੀਤੀ ਦੋਵੇਂ ਹੱਥ ਜੋੜ ਕੇ ਵੀ ਚੱਲ ਇਹ ਵੱਡਾ ਹੈ ਤੇ ਗੁਰੂ ਬਣ ਜਾਵੇ ਕਰੋ ਮੇਲ ਤਜ ਬੈਰ ਕੋ ਮੈਂ ਬੇਨਤੀ ਕਰਕੇ ਕਿਹਾ ਵੀ ਵੈਰ ਛੱਡ ਕੇ ਪ੍ਰਿਥੀ ਚੰਦ ਗੁਰੂ ਅਰਜਨ ਦੇ ਮਹਾਰਾਜ ਸਾਹਿਬ ਨਾਲ ਮੇਲ ਕਰ ਇੱਕ ਕਹਿਓ ਨਾ ਮਾਨਾ ਮਹਾਰਾਜ ਸਾਰੀ ਗੱਲ ਤੇ ਕੀ ਮੰਗਣੀ ਜਿੰਨੀਆਂ ਕਹੀਆਂ ਉਹਨਾਂ ਚੋਂ ਇੱਕ ਕਹੀ ਹੋਈ ਗੱਲ ਵੀ ਪ੍ਰਿਥੀ ਚੰਦ ਨੇ ਨਹੀਂ ਮੰਨੀ ਉਲਟੋ ਗਾਰਨ ਕਾਰ ਉਲਟਾ ਮਹਾਰਾਜ ਗਾਲਾਂ ਕੱਢਣ ਲੱਗ ਪਿਆ ਜਦੋਂ ਮੈਂ ਸਮਝਾਇਆ ਉਸਨੂੰ ਬਹੁ ਕਹਿਸ ਕਠੋਰਾ ਤੇ ਬੜੇ ਕਠੋਰ ਬਚਨ ਬੋਲਦਾ ਹੈ ਕਿ ਉਹ ਭੈੜਾ ਹੀ ਬੋਲਦਾ ਹੈ ਅਜੋਗ ਬੋਲਤ ਭਾਇਓ ਤੇ ਅੰਤ ਜਿਹੜੀਆਂ ਅਜੋਗ ਗੱਲਾਂ ਨੇ ਨਾ ਜਿਹੜੀਆਂ ਨਹੀਂ ਵੀ ਸੀ ਕਰਨੀਆਂ ਚਾਹੀਦੀਆਂ ਉਹ ਵੀ ਕੀਤੀਆਂ ਤਪਤਿਓ ਨੈ ਥੋਰਾ ਥੋੜਾ ਨੀ ਤਪੇ ਵਾਲੇ ਤਪੇ ਹੀ ਬੜਾ ਉਹਨੂੰ ਜਦੋਂ ਜਾ ਕੇ ਸਮਝਾਇਆ ਉਹਦੇ ਕੱਪੜਿਓਂ ਬਾਹਰ ਹੁੰਦਾ ਜਾਵੇ ਸ਼ਾਮ ਦਾਮ ਕੀ ਰੀਤ ਸਭ ਸਾਰੀ ਧਰਮ ਦੀ ਮਰਿਆਦਾ ਦੱਸ ਕੇ ਜਿਵੇਂ ਸ਼ਾਮ ਸ਼ਰਮ ਪੈਣਾ ਦਾਮ ਕੋਈ ਲਾਲਚ ਵਿਖਾਉਣਾ ਉਹ ਸਾਰੀ ਰੀਤੀ ਕਹਿ ਕੇ ਉਹਨੂੰ ਧਰਮ ਦੀ ਵੀ ਵਿਚਾਰ ਦੱਸੀ ਵੀ ਏਦਾਂ ਕਰਨਾ ਚਾਹੀਦਾ ਉਹਦਾ ਸਤਿਕਾਰ ਵੀ ਕੀਤਾ ਉਹਨੂੰ ਇਹ ਹੀ ਦੱਸਿਆ ਵੀ ਸਾਰਾ ਕੁਝ ਤੂੰ ਸਾਂਭ ਲਾ ਕਹਿ ਬਹੁਤ ਸੁਣਾਈ ਬੜਾ ਕੁਝ ਕਹਿ ਕਹਿ ਕੇ ਉਦਾਹਰਨਾ ਤੇ ਪਾਤਸ਼ਾਹ ਮੈਂ ਪ੍ਰਿਥੀ ਚੰਦ ਨੂੰ ਸਮਝਾਇਆ ਸੁਣਾਈਆਂ ਗੱਲਾਂ ਇੱਕ ਨਾ ਮਾਨੀ ਭਲੀ ਕਰ ਪਰ ਇੱਕ ਵੀ ਮੇਰੀ ਗੱਲ ਉਹਨੇ ਭਲੀ ਕਰਕੇ ਨੀ ਮੰਨੀ ਜੇ ਗਧੇ ਨੂੰ ਘਿਓ ਚਾਰੀਏ ਤੇ ਕਹਿੰਦਾ ਮੇਰੇ ਕੰਨ ਪੁੱਟ ਦੇ ਏਦਾਂ ਹੀ ਮਹਾਰਾਜ ਪ੍ਰਿਥੀ ਚੰਦ ਦੀ ਹਾਲਤ ਹੈ ਥਾਨੀ ਕੁੱਟ ਲਾਈ ਉਹਨੇ ਕੁੱਟਣ ਤਾਈ ਉਹਨੇ ਵਾਲਸ਼ਾਲ ਕਰਨਾ ਉਹਨੇ ਟੇਢ ਪੁਣਾ ਹੀ ਧਾਰਨ ਕੀਤਾ ਹੈ ਇੱਕ ਸਮ ਬਸ਼ਦਾ ਸ਼ੁਭ ਕਰੀਏ ਮਹਾਰਾਜ ਇਹ ਤਾਂ ਏਦਾਂ ਹੈ ਵੀ ਜੇ ਕੋਈ ਧਰਤੀ ਨੂੰ ਨਾ ਸਾਰੀ ਨੂੰ ਪੱਧਰਾ ਕਰਕੇ ਇੱਕ ਸਮਾਨ ਬਣਾ ਦੇਵੇ ਉਹਦੇ ਵਿੱਚ ਨਾ ਕੋਈ ਢੀਮ ਹੋਵੇ ਨਾ ਕੋਈ ਉੱਚਾ ਨੀਵਾਂ ਛਾਂ ਹੋਵੇ ਐਨ ਸੁਹਾਗਾ ਫੇਰਿਆ ਹੋਵੇ ਤੇ ਢੀਮਾ ਮਿਧ ਦੇਵੇ ਮ੍ਰਿਤ ਤਾਪ ਭਾਂਤੇ ਤੇ ਚੰਗੀ ਤਰ੍ਹਾਂ ਕਹਿੰਦੇ ਵੀ ਜਿਹੜੀ ਧਰਤੀ ਹੈ ਉਹਨੂੰ ਕੂਲਾ ਵੀ ਕਰ ਦੇਵੇ ਮਿਰਦੋ ਤਾਂ ਬਹੁ ਭਾਂਤੀ ਮਿਰਦ ਭਾਵ ਵੀ ਸਾਰੀ ਧਰਤੀ ਨੂੰ ਕੋਮਲ ਜਿਹਾ ਬਣਾ ਦੇ ਪੋਲੀ ਜੀ ਕਰਦੇ ਪੱਧਰੀ ਕਰਦੇ ਤਰ੍ਹਾਂ ਤਰ੍ਹਾਂ ਕਰਕੇ ਬੱਕਰ ਚਲੇ ਪੰਨਗ ਤਹਾਂ ਪਰ ਫੇਰ ਵੀ ਜੇ ਸੱਪ ਚੱਲੂਗਾ ਮਹਾਰਾਜ ਉਹ ਪੱਧਰੀ ਕੂਲੀ ਧਰਤੀ ਦੇ ਉਹ ਟੇਢਾ ਹੀ ਚੱਲੂਗਾ ਵਲ ਵਿਗ ਖਾ ਕੇ ਇਮ ਕੁਟਲਨ ਕੁਟਲਨ ਬਾਤੀ ਇਸੇ ਤਰ੍ਹਾਂ ਦੀਆਂ ਇਹ ਜਿਹੜਾ ਕੁਟਲ ਸ਼ਰੀਆ ਪ੍ਰਿਥੀ ਚੰਦ ਹੈ ਨਾ ਇਹ ਟੇਢਾ ਚੱਲਦਾ ਜੇ ਸੱਪ ਨੂੰ ਜਿੰਨਾ ਮਰਜ਼ੀ ਥਾਂ ਪੱਧਰਾ ਕਰਕੇ ਦੇ ਦਿਓ ਸੋਹਣਾ ਬਣਾ ਦਿਓ ਉਹਨੇ ਜਦੋਂ ਚੱਲਣਾ ਹੈ ਤੇ ਟੇਢਾ ਹੀ ਚੱਲਣਾ ਹੈ ਏਦਾਂ ਜਿੰਨਾ ਮਰਜ਼ੀ ਪ੍ਰਿਥੀ ਜੰਦ ਅਰਗਿਆਂ ਨੂੰ ਮਹਾਰਾਜ ਮਾਣ ਦਈਏ ਪੁੱਠਾ ਹੀ ਬੋਲਦੇ ਨੇ ਸੁਣੋ ਗੁਰੂ ਜੀ ਵਾਰ ਇਹ ਗੁਰੂ ਅਰਜਨ ਦੇਵ ਮਹਾਰਾਜ ਆ ਮੈਂ ਵਾਰ ਬਣਾਈ ਹੈ ਤੁਸੀਂ ਸੁਣੋ ਸਾਰੀ ਵਾਰਤਾ ਹੈ ਜਿਸ ਦੇ ਵਿੱਚ ਲਿਖ ਤਾਂ ਪਠਾਈ ਇਹ ਵਾਰ ਜਿਹੜੀ ਹੈ ਲਿਖ ਕੇ ਮੈਂ ਉਸ ਪ੍ਰਿਥੀ ਚੰਦ ਨੂੰ ਵੀ ਭੇਜਦੀ ਹੈ ਵੀ ਤੂੰ ਵੀ ਪੜ੍ਹ ਕੇ ਵੇਖ ਲਾ ਵੀ ਤੂੰ ਕਿਹੋ ਜਿਹਾ ਹੈ ਨਿਜੇ ਔਗਣ ਨਹਿ ਪਰਖ ਹੈ ਉਦਾਂ ਦੇ ਕਿਹਾ ਤੇ ਆਪਣੇ ਔਗਣ ਨਹੀਂ ਵੇਖਦਾ ਜੇ ਉਹਨੂੰ ਕਹੀਏ ਨਾ ਵੀ ਤੂੰ ਇੱਥੇ ਗਲਤ ਹੈ ਤੇ ਉਹ ਮੰਨਦਾ ਨਹੀਂ ਮੋਹੇ ਬੁਰਾ ਅਲਾਈ ਉਹ ਮੈਨੂੰ ਮਾੜਾ ਬੋਲਿਆ ਅੱਗੋਂ ਪਟ ਕੇ ਜਾਣੈ ਗੋ ਭਲੇ ਇਹ ਵਾਰ ਲਿਖ ਕੇ ਮਹਾਰਾਜ ਮੈਂ ਪ੍ਰਿਥੀ ਚੰਦ ਨੂੰ ਵੀ ਭੇਜ ਦੇ ਜਦੋਂ ਕੱਲਾ ਬਹਿ ਕੇ ਪੜੂਗਾ ਤੇ ਕੁਝ ਨਾ ਕੁਝ ਫਿਰ ਪਤਾ ਦੇ ਲੱਗੂਗਾ ਵੀ ਮੇਰੇ ਚ ਕੀ ਕਮੀਆਂ ਜੇ ਦੋਸ਼ ਉਚਾਰੇ ਜੇ ਦੋਸ਼ ਉਚਾਰੇ ਵੀ ਜਿਹੜਾ ਹਰ ਵੇਲੇ ਦੂਜੇ ਦੇ ਦੋਸ਼ ਕੱਢ ਕੱਢ ਕੇ ਤੇ ਸੁਣਾਉਂਦਾ ਹੈ ਉਹਨੂੰ ਵੀ ਪਤਾ ਲੱਗੇਗਾ ਵੀ ਮੇਰੇ ਚ ਕੀ ਔਗਣ ਨੇ ਇਹੀ ਭੇਟ ਤੇ ਜੋਗ ਸੀ ਇਹ ਭੇਟਾ ਹੀ ਮਹਾਰਾਜ ਉਹਦੇ ਜੋਗ ਸੀ ਜਿਹੜੀ ਇਹ ਮੈਂ 7ਵੀਂ ਵਾਰ ਕੀਤੀ ਨਾ
ਜਿਹਦੇ ਵਿੱਚ ਨਿੰਦਕਾਂ ਮੂੜ ਮੂਰਖਾਂ ਸੱਪ ਪਤਾ ਨਹੀਂ ਕਿਹਦੀ ਕਿਹਦੀ ਉਦਾਹਰਣ ਦੇ ਕੇ ਦੱਸਿਆ ਵੀ ਨਿੰਦਕ ਇਹਨਾਂ ਵਰਗੇ ਹੈ। ਇਹ ਮਹਾਰਾਜ ਭੇਟਾ ਮੈਂ ਭੇਜੀ ਪ੍ਰਿਥੀ ਜਗ ਨੂੰ ਕਿਉਂਕਿ ਉਹ ਲਾਇਕ ਹੀ ਇਸ ਦੇਸ਼ੇ। ਮੈਂ ਪੱਠੀ ਵਿਚਾਰੇ ਮੈਂ ਪੱਠੀ ਵਿਚਾਰੇ ਇਹ ਵਿਚਾਰ ਕਰਕੇ ਮੈਂ ਭੇਜੀ ਵੀ ਇੱਕ ਰਾਮ ਪੜੂਗਾ ਤੇ ਫਿਰ ਉਹਨੂੰ ਪਤਾ ਲੱਗੂਗਾ ਵੀ ਮੈਂ ਕਿੰਨਾ ਉਗਣਾ ਗੁਨਾਹਾਂ ਨਾਲ ਭਰਿਆ ਹਾਂ। ਸੁਣ ਸ਼੍ਰੀ ਗੁਰੂ ਅਰਜਨ ਕਹਿਓ। ਸੁਣ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਫਿਰ ਬਚਨ ਕੀਤਾ ਜਦੋਂ ਪ੍ਰਿਥੀਆ ਨਾ ਮੰਨਿਆ। ਕੁੱਟਲ ਜੋ ਮਤ ਨੀਚਾ ਰਾਜ ਕਹਿੰਦੇ ਭਾਈ ਗੁਰਦਾਸ ਜੀ ਜਿਹੜਾ ਕੁੱਟਲ ਹੋਵੇ ਨਾ ਜਿਹੜਾ ਸ਼ਰੀਆ ਟੇਢਾ ਹੋਵੇ ਤੇ ਨੀਵੀਂ ਮਤ ਆਲਾ ਹੋਵੇ। ਅਗਰ ਤੈਨੂੰ ਕੇ ਨਿਮਨ ਜੋ ਇਹੋ ਜਿਹੇ ਬੰਦਿਆਂ ਦੇ ਅੱਗੇ ਜਿਹੜਾ ਨਿਮਣਾ ਹੈ ਨਾ ਨਿਮਰਤਾ ਵਿਖਾਉਣੀ ਹੈ। ਵੇ ਦੋਸ਼ਨ ਸੀਚਾ ਇਹ ਤਾਂ ਇਹਦਾ ਹੈ ਵੀ ਉਹਨਾਂ ਦੇ ਅੱਗੇ ਨਿਮਣਾ ਦੋਸ਼ਾਂ ਨੂੰ ਸਿੰਜਣਾ ਹੀ ਹੈ, ਪਾਣੀ ਪਾਉਣਾ ਹੈ, ਭਾਵ ਉਹਦੇ ਦੋਸ਼ ਹੋਰ ਵੱਧਦੇ ਆ ਉਹ ਫਿਰ ਹੋਰ ਆਫਰਦਾ ਵੀ ਪਤਾ ਨੀ ਮੈਥੋਂ ਡਰਦੇ ਨੇ। ਦੁਖਦ ਬਰੋ ਤੇ ਜਾਣੀਏ ਆ ਦੁਖਦ ਬਰੋ ਤੇ ਜਾਣੀਏ ਪਾਤਸ਼ਾਹ ਜੀ ਕਹਿੰਦੇ ਵੀ ਬੜਾ ਭੈੜਾ ਇਸ ਚੀਜ਼ ਦਾ ਦੁੱਖ ਹੁੰਦਾ ਹੈ। ਅਬ ਲਿਹੋ ਪਤਿਆਈ ਹੁਣ ਪਤਿਆਵਾ ਕਰਕੇ ਵੇਖ ਲੋ ਵੀ ਜਿਹੜਾ ਪ੍ਰਿਥੀ ਜੰਦ ਨੂੰ ਆਪਾਂ ਸਮਝਾਇਆ ਹੀ ਹੈ ਉਹ ਉਲਟਾ ਹੀ ਬੋਲਦਾ ਨਾ ਭਾਈ ਗੁਰਦਾਸ ਜੀ ਤੁਸੀਂ ਗਏ ਹੋ ਇਸੇ ਤਰ੍ਹਾਂ ਬੁਰੇ ਦੇ ਅੱਗੇ ਨਿਮਰਤਾ ਵਿਖਾਉਣੀ ਜਿਹੜੀ ਹੈ ਬੁਰੇ ਬੰਦੇ ਦੀ ਬੁਰਿਆਈ ਵਧਾਉਣੀ ਹੈ। ਕਈ ਕਹਿੰਦੇ ਨਾ ਵੀ ਛੱਡੋ ਬਰੇ ਵੀ ਇਹਦਾ ਇੱਦਾਂ ਦਾ ਹੀ ਹੈ ਕਹਿੰਦੇ ਵੀ ਇੱਦਾਂ ਦਾ ਕਹਿ ਕੇ ਜਿਹੜਾ ਨਿਭ ਜਾਣਾ ਉਹ ਫਿਰ ਹੋਰ ਚੰਭਲਦਾ ਹੈ। ਇਸੇ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਮੂਰਖ ਗੰਢ ਪਵੇ ਮੋਹੇ ਮਾਰ ਕਹਿੰਦੇ ਮੂਰਖ ਦੇ ਮੂੰਹ ਤੇ ਮਾਰੀਏ ਤੇ ਜ਼ਬਾਨ ਨੂੰ ਫਿਰ ਤਾਲਾ ਲੱਗ ਜਾਂਦਾ ਹੈ। ਇਹ ਕਰਕੇ ਕਹਿੰਦੇ ਪਤਿਆ ਕੇ ਵੇਖਿਆ ਤੁਸੀਂ ਬੜੀ ਬਾਤ ਨਹੀਂ ਹੋਤ ਹੈ ਕਹਿੰਦੇ ਵੀ ਮੂਰਖਾਂ ਦੇ ਅੱਗੇ ਨਿਭਣਾ ਦੁਸ਼ਟਾਂ ਦੇ ਚੰਗੀ ਗੱਲ ਨਹੀਂ ਹੁੰਦੀ। ਦੇਵਤ ਬੁਰਿਆਈ ਉਹ ਉਲਟਾ ਬੁਰਿਆਈ ਦਿੰਦੇ ਹਨ ਜਿਵੇਂ ਪ੍ਰਿਥੀ ਚੰਦ ਦੇ ਰਿਹਾ। ਨਿਜ ਪਿਤ ਕੋ ਸੁਤ ਜਾਣਕੈ ਕਹਿੰਦੇ ਅਸੀਂ ਤਾਂ ਆਪਣੇ ਪਿਤਾ ਗੁਰੂ ਰਾਮਦਾਸ ਜੀ ਦਾ ਵੱਡਾ ਪੁੱਤਰ ਆਪਣਾ ਵੱਡਾ ਭਾਈ ਜਾਣ ਕੇ ਕਰ ਹੇਤ ਹਕਾਰ ਪ੍ਰੇਮ ਕਰਕੇ ਤੁਹਾਨੂੰ ਭੇਜਿਆ ਸੀ ਤੇ ਸੱਦਿਆ ਸੀ ਵੀ ਆ ਜੇ ਅੰਮ੍ਰਿਤਸਰ ਸਾਹਿਬ। ਡਰਪਤ ਮੁਝ ਤੇ ਦੋਸ਼ ਦੀਏ ਉਹਦਾ ਦੋਸ਼ ਇਹ ਦਿੰਦਾ ਵੀ ਮੇਰੇ ਤੋਂ ਡਰਦੇ ਨੇ ਗੁਰੂ ਅਰਜਨ ਦੇਵ ਸਾਹਿਬ ਤਾਂ ਮੇਰੇ ਤਰਲੇ ਕੱਢਦੇ ਹਨ। ਹੰਕਾਰ ਅਫਾਰਾ ਮਹਾਰਾਜ ਜੀ ਕਹਿੰਦੇ ਅਫਰਿਆ ਹੋਇਆ ਹੈ ਹੰਕਾਰ ਦੇ ਨਾਲ ਹੰਕਾਰ ਦਾ ਅਫਰੇਵਾ ਹੋਇਆ ਤੇ ਜਦੋਂ ਮਰਿਆ ਸੀ ਸਾਧ ਸੰਗਤ ਪ੍ਰਿਥੀ ਚੰਦ ਫਰੇਵੇ ਨਾ ਹੀ ਮਰਿਆ ਸੀ। ਆਪਣੇ ਕਸ਼ੂ ਕਹੀ ਜੀਏ ਸਤਿਗੁਰੂ ਜੀ ਕਹਿੰਦੇ ਭਾਈ ਗੁਰਦਾਸ ਹੁਣ ਆਪਾਂ ਉਹਨੂੰ ਕੁੱਝ ਨੀ ਸਮਝਾਉਣ ਦੇ ਨਹੀਂ ਕਹਿਣਾ ਸੋ ਕਰੋ ਪੁਕਾਰਾ ਜਿਹੜੀ ਪੁਕਾਰ ਕਰਨੀ ਆ ਉਹ ਪੁਕਾਰ ਕਰਕੇ ਵੇਖ ਲਵੇ। ਸ੍ਰੀ ਗੁਰੂ ਨਾਨਕ ਜੋ ਕਰੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜੋ ਵੀ ਕਰਨਗੇ ਹੋਈ ਹੋਏ ਕਾਰਾ ਕੰਮ ਤੇ ਉਹ ਹੋਣਾ ਹੈ। ਪ੍ਰਿਥੀਏ ਦੇ ਪੁਕਾਰਾਂ ਕਰਨ ਨਾਲ ਕੀ ਹੋਣਾ ਸੀ ਤੇ ਕਹਿੰਦੇ ਸੀ ਵੀ ਹੌਲਾ ਨਾ ਪਵੇ ਤੁਰਕਾ ਅੱਗੇ ਜਾ ਕੇ ਪਰ ਉਹਨੂੰ ਜੋ ਕਰਦਾ ਕਰ ਲੈਣ ਦਿਓ ਗੁਰੂ ਨਾਨਕ ਸਾਹਿਬ ਤੇ ਭਰੋਸਾ ਰੱਖੋ। ਤੁਰਕਣ ਆਗੈ ਦੀਨ ਬਨ ਤੁਰਕਾਂ ਦੇ ਅੱਗੇ ਮੁਸਲਿਆਂ ਦੇ ਜਾ ਕੇ ਤੇ ਦੀਨ ਹੋਵੇਗਾ ਬਿਨਤੀ ਨਿਤ ਥਨ ਉਹ ਜੀ ਬੇਨਤੀਆਂ ਕਰੇਗਾ ਉਹਨਾਂ ਦੀਆਂ ਲੇਲੜੀਆਂ ਕੱਢੇਗਾ। ਵੱਡਿਆਂ ਕੀ ਵੱਡਤਾ ਜੋ ਥੀ ਵੱਡਿਆਂ ਕੀ ਵੱਡਤਾ ਜੋ ਸੀ ਜਿਹੜੀ ਵੱਡਿਆਂ ਦੀ ਵਡਿਆਈ ਸੀ ਵੱਡੇ ਸਤਿਗੁਰਾਂ ਦੇ ਹਿਰਦੇ ਪਛਾਣਿਆ ਸਾਡੇ ਭਰਾ ਪ੍ਰਿਥੀਆਂ ਨੇ ਹਿਰਦੇ ਚ ਪਛਾਣੀਆਂ ਹੀ ਨੇ ਵੀ ਗੁਰੂ ਨਾਨਕ ਸਾਹਿਬ ਦਾ ਘਰ ਕਿੱਡਾ ਵੱਡਾ ਏ ਐਵੇਂ ਜਾ ਕੇ ਤੇ ਸਰਕਾਰੀ ਅਫਸਰਾਂ ਦੇ ਤਰਲੇ ਕਰਦਾ। ਮਤ ਮੂਰਖ ਹੌਰਾ ਭਇਓ ਮੂਰਖ ਮਤ ਵਾਲਾ ਹੈ ਹੌਲਾ ਪੈ ਗਿਆ ਕਹਿੰਦੇ ਵੀ ਆਪਣਾ ਬਿਲਕੁਲ ਜੋ ਭਾਰਾਪਨ ਹੈ ਜੋ ਵਡਿਆਈ ਉਹ ਤਿਆਗ ਬੈਠਾ ਏ ਨਿਜ ਧਰਮ ਬਿਗਾਰਾ ਆਪਣਾ ਧਰਮ ਹੀ ਪ੍ਰਿਥੀ ਜੰਦ ਨੇ ਵਿਗਾੜ ਲਿਆ ਹੈ। ਹਾਥ ਕਛੂ ਨਹੀਂ ਆਵਹੀ ਫਿਰ ਵੀ ਇਹਦੇ ਹੱਥ ਤਾਂ ਨੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕੁਝ ਵੀ ਆਉਣਾ ਜਿਹਦੇ ਮਰਜ਼ੀ ਜਾ ਕੇ ਨੱਕ ਰਗੜੇ। ਮਲ ਸ਼ਾਨੇ ਇਸ਼ਾਰਾ ਜਿੰਨਾ ਮਰਜ਼ੀ ਕਹਿੰਦੇ ਵੀ ਇਹ ਬਲ ਲਾਵੇ ਇਹਦੇ ਹੱਥ ਕੁਝ ਨੀ ਆਉਣਾ ਹੱਥ ਮਲਦਾ ਰਹਿ ਜਾਵੇਗਾ ਤੇ ਸਵਾ ਹੀ ਕਹਿੰਦੇ ਵੀ ਛਾਣੇਗਾ। ਦੋਹਰਾ ਇਮਕੈ ਸ਼੍ਰੀ ਗੁਰੂ ਮੌਣ ਧਰ ਇਹਦਾ ਬਚਨ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਵੀ ਗੁਪਤ ਹੋ ਗਏ ਮੌਣ ਚੁੱਪ ਹੋ ਗਏ। ਕਹੇ ਉਹ ਬਾਕ ਨੇ ਫੇਰ ਕੋਈ ਹੋਰ ਬਚਨ ਨੀ ਸਤਿਗੁਰਾਂ ਨੇ ਕੀਤਾ। ਭਾਣਾ ਸ਼੍ਰੀ ਕਰਤਾਰ ਕੋ ਇਹਦੇ ਸ਼੍ਰੀ ਕਰਤਾਰ ਜੀ ਦਾ ਭਾਣਾ ਹੁਕਮ ਜੇਵੇ ਜਾਣੈ ਨੇਕੋ ਹੇਰ ਜੋ ਵਾਹਿਗੁਰੂ ਕਰੇਗਾ ਉਹ ਭਲਾ ਹੀ ਹੈ ਇੱਦਾਂ ਮਹਾਰਾਜ ਵੇਖਦੇ ਜਾਣਦੇ ਹਨ। ਦੋਹਰਾ ਪ੍ਰਿਥੀਆ ਪਾਛੇ ਦੁਖੀ ਹੋਈ ਇੱਧਰ ਜਦੋਂ ਭਾਈ ਗੁਰਦਾਸ ਸਾਹਿਬ ਜੀ ਆਏ ਨਾ ਉਹਨੂੰ ਕਹਿ ਕੇ ਵੀ ਤੂੰ ਦੁਖੀ ਹੋਵੇਗਾ
ਤੇ ਭਾਈ ਗੁਰਦਾਸ ਜੀ ਦੇ ਬਚਨ ਸੁਣ ਕੇ ਤੇ ਪ੍ਰਿਥੀ ਚੰਦ ਬਹੁਤਾ ਹੀ ਦੁਖੀ ਹੋਇਆ। ਚਿੰਤਵਤ ਚਿੱਤ ਅਤ ਚਿੰਤ, ਆਪਣੇ ਚਿੱਤ ਦੇ ਵਿੱਚ ਬਹੁਤ ਹੀ ਚਿੰਤਾ ਸੋਚਦਾ ਵਿਚਾਰਦਾ ਹੈ। ਨਹੀਂ ਸੁਹਾਵਤ ਅਪਰ ਕੁਛ, ਹੁਣ ਇਹੋ ਜਿਹੀ ਹਾਲਤ ਹੋਈ ਜਦੋਂ ਭਾਈ ਗੁਰਦਾਸ ਜੀ ਦੇ ਖਰੇ ਖਰੇ ਬਚਨ ਸੁਣੇ, ਜਦੋਂ ਉਹਨੂੰ ਕਹਿ ਕੇ ਆਏ ਵੀ ਤੂੰ ਜੇ ਗੁਰੂ ਘਰ ਦੇ ਨਾਲ ਨਹੀਂ ਜੁੜੇਗਾ, ਤੇਰਾ ਮੂੰਹ ਹੁਣ ਕਾਲਾ ਹੀ ਹੋਊਗਾ, ਤੇਰੀ ਬੰਸ਼ ਸਿਰ ਮਾਰਿਆ ਕਰੂ ਵੀ ਸਾਡਾ ਵੱਡਾ ਕਿੱਡਾ ਭੈੜਾ ਹੋਇਆ, ਇੱਦਾਂ ਦੇ ਜਿਹੜੇ ਬਚਨ ਕਹੇ ਸੀ ਨਾ, ਉਹ ਸੁਣ ਕੇ ਤੇ ਪ੍ਰਸ਼ੀਆ ਦੇ ਚਿੰਤ ਬੜੀ ਚਿੰਤਾ, ਤੇ ਇਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਗਿਣਤੀ ਗਿਣਤ ਅਨੰਤ, ਹਰੇਕ ਤਰ੍ਹਾਂ ਦੀਆਂ ਸੋਚਾਂ ਵਿਚਾਰਾਂ ਕਰਦਾ, ਗਿਣਤੀਆਂ ਮਿਣਤੀਆਂ ਗਿਣਦਾ ਹੈ। ਚਾਉ ਪਈ ਨੀਂਦਨ ਆਪਤ ਸੋਚਤ ਮੁੱਚ ਸੋਚਨ, ਸੋਚਾਂ ਸੋਚੀ ਜਾ ਰਿਹਾ ਇਹ ਪ੍ਰਿਥੀ ਚੰਦ ਨੂੰ, ਰਾਤ ਨੂੰ ਹੁਣ ਨੀਂਦ ਵੀ ਨਹੀਂ ਆਉਂਦੀ। ਨਿਸਮੈ ਮਿਲਤ ਨਾ ਪਲਕ ਬਿਲੋਚਨ, ਰਾਤ ਦੇ ਸਮੇਂ ਨਾ ਪਲਕਾਂ ਮਿਲਦੀਆਂ ਨੇ ਨਾ ਅੱਖਾਂ ਬੰਦ ਹੁੰਦੀਆਂ ਹਨ। ਮਹਿਤ ਕਸ਼ਟ ਅਪਨੋ ਮਹਿ ਕਲਪਤ, ਆਪਣੇ ਆਪ ਦੇ ਵਿੱਚ ਬਹੁਤ ਦੁੱਖ ਕਰਕੇ ਕਲਪਦਾ ਪਿਆ ਹੈ ਪ੍ਰਿਥੀ ਚੰਦ, ਬੜਾ ਕਲਪਦਾ ਬੜਾ ਤੜਫਦਾ। ਬਿਨਾਂ ਅਰਥ ਮਤ ਮੂਰਖ ਜਲਪਤ, ਕਹਿੰਦੇ ਵੀ ਬਿਨਾਂ ਮਤਬਲ ਹੀ ਮੂਰਖ ਸੜਦਾ ਹੈ, ਕੋਈ ਮਤਬਲ ਵੀ ਨਹੀਂ ਹੈ, ਕੋਈ ਕਾਰਨ ਵੀ ਨਹੀਂ ਹੈ। ਮਹਾਰਾਜ ਦੇ ਘਰ ਦੇ ਚ ਵਡਿਆਈ ਹੈ ਪਰ ਫੇਰ ਵੀ ਕਹਿੰਦੇ ਵੀ ਸੜ ਪਲ ਰਿਹਾ ਹੈ। ਦਿਵਸ ਬਿਖੈ ਨੈ ਭੋਜਨ ਭਾਵਤ, ਦਿਨ ਚੜਦਾ ਇਹ ਤਾਂ ਦਾਸ ਭੋਜਨ ਲਿਆਉਂਦੇ ਨੇ ਤੇ ਭੋਜਨ ਖਾਣਾ ਨੀ ਚੰਗਾ ਲੱਗਦਾ। ਗੱਡੀ ਉਤਾਰਤ ਇੱਕ ਚੜਾਵਤ, ਇੱਕ ਗੱਡੀ ਆਉਂਦੀ ਹੈ ਉਤਾਰਦਾ ਇੱਕ ਚੜਾਉਂਦਾ, ਭਾਵ ਇੱਕ ਨਿਰਣਾ ਕਰਦਾ ਵੀ ਮੈਂ ਇੱਦਾਂ ਕਰੂੰ, ਉਹ ਨਿਰਣਾ ਕਰਕੇ ਫੇਰ ਕਹਿੰਦਾ ਨਹੀਂ ਇਹ ਗੱਲ ਨੀ ਠੀਕ ਰਹੂਗੀ, ਦੂਜੀ ਕਰਨੀ ਚਾਹੀਦੀ। ਇੱਕ ਗੱਡੀ ਗਿਣਦਾ ਹੈ ਤੇ ਦੂਜੀ ਚੜਾਉਂਦਾ, ਭਾ ਇੱਕ ਨਿਰਣਾ ਕਰਦਾ ਫਿਰ ਢਾ ਦਿੰਦਾ ਫਿਰ ਦੂਜੀ ਗੱਲ ਲਿਆਉਂਦਾ ਹੈ। ਦੁਰਬਲ ਭਇਓ ਕ੍ਰਾਂਤ ਤੇ ਖਾਲੀ, ਸਰੀਰ ਵੀ ਦੁਰਬਲ ਜਿਹਾ ਹੋ ਗਿਆ ਤੇ ਚਿਹਰਾ ਕ੍ਰਾਂਤੀ ਤੋਂ ਖਾਲੀ, ਉਹਦੇ ਪਹਿਲਾਂ ਹੀ ਤੇਜ ਨਹੀਂ ਸੀ ਹੈਗਾ ਹੁਣ ਬਿਲਕੁਲ ਮੁਰਝਾ ਗਿਆ। ਹੋਰ ਸੁਲਗਤ ਲੱਕੜੀ ਜਮਿਆਲੀ, ਅਜੇ ਗਿੱਲੀ ਲੱਕੜ ਸਹਿਜੇ ਸਹਿਜੇ ਧੁੱਪਦੀ ਰਹਿੰਦੀ ਹੈ ਨਾ, ਸੁਲਗਦੀ ਹੈ, ਇਸੇ ਤਰ੍ਹਾਂ ਪ੍ਰਿਥੀ ਚੰਦ ਦੀ ਛਾਤੀ ਈਰਖਾ ਵਿੱਚ ਸੁਲਗ ਰਹੀ ਹੈ। ਸ੍ਰੀ ਅਰਜਨ ਪ੍ਰਭਤਾਪ ਭਾਂਤੀ, ਉਧਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਜਿਹੜੀ ਤਰ੍ਹਾਂ ਤਰ੍ਹਾਂ ਦੀ ਪ੍ਰਭਤਾ ਹੈ ਨਾ, ਤਰ੍ਹਾਂ ਤਰ੍ਹਾਂ ਦਾ ਤੇਜ ਪ੍ਰਤਾਪ ਹੈ। ਚੁਭਤ ਸੇਨ ਸਮ ਰੜਕਤ ਛਾਤੀ, ਮਹਾਰਾਜ ਦੇ ਪ੍ਰਤਾਪ ਦੇ ਬਚਨ ਚੇਤੇ ਕਰਦਾ ਜਾਂ ਕਿਸੇ ਕੋਲ ਸੁਣਦਾ ਇਹ ਤਾਂ ਉਹ ਏਦਾਂ ਇਹਦੀ ਛਾਤੀ ਚ ਇਹ ਚੁਭਦੇ ਨੇ ਜੇ ਕਿਸੇ ਨੇ ਕਹਿੰਦੇ ਵੀ ਵਰਸ਼ਾ ਮਾਰਿਆ ਹੋਵੇ। ਸ੍ਰੀ ਹਰਗੋਬਿੰਦ ਕੀ ਸੁੰਦਰਤਾ ਏ, ਜੇ ਕਿਸੇ ਕੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸੁੰਦਰਤਾ ਜੀ ਦੇ ਬਚਨ ਸੁਣਦਾ ਵੀ ਬੜੇ ਸੋਹਣੇ ਨੇ ਛੇਵੇਂ ਪਾਤਸ਼ਾਹ, ਮਹਾਰਾਜ ਸਾਹਿਬ ਜੀ ਦਾ ਕੱਦ ਬੜਾ ਵੱਡਾ ਹੈ। ਨਿਤ ਚਿਤਵਤ ਫਿਰ ਗੀਜਰਦਾਈ, ਕਹਿੰਦੇ ਵੀ ਚਿਤ ਦੇ ਵਿੱਚ ਮਹਾਰਾਜ ਦੀ ਸੁੰਦਰਤਾ ਵਡਿਆਈ, ਸੋਚ ਸੋਚ ਕੇ ਚਿਹਰੇ ਦੇ ਉੱਤੇ ਪੀਲਾ ਰੰਗ ਆ ਗਿਆ। ਮਤ ਸਰ ਪਾਵਕ ਪੁੰਜ ਪ੍ਰਜਲਤੀ, ਮਤ ਸਰ ਪਾਵਕ ਪੁੰਜ ਪ੍ਰਜਲਤੀ, ਜਿਹੜੀ ਈਰਖਾ ਦੀ ਅੱਗ ਹੈ ਬਹੁਤ ਹੀ ਪ੍ਰਜਲਤ ਹੋ ਰਹੀ ਹੈ ਇਹਦੇ ਹਿਰਦੇ ਦੇ ਵਿੱਚ। ਪੂਜਾ ਅਧਿਕ ਹੋਤ ਨਾ ਭੁਲਤੀ, ਕਹਿੰਦੇ ਜਿਹੜੀ ਗੁਰੂ ਘਰ ਦੀ ਪੂਜਾ ਹੁੰਦੀ ਹੈ ਨਾ, ਉਹ ਪੂਜਾ ਹੁੰਦੀ ਇਹਨੂੰ ਭੁੱਲਦੀ ਨਹੀਂ, ਬਸ ਇਹਨੂੰ ਇਹੀ ਦੇਖਦਾ ਵੀ ਗੁਰੂ ਘਰ ਤਾਂ ਬਹੁਤ ਸੰਗਤ ਆਉਂਦੀ, ਮੇਰੇ ਹਾਲ ਨਹੀਂ ਕੋਈ ਆਉਂਦਾ। ਵਧਿਓ ਗੁਰੂ ਕਹੇ ਅਧਿਕ ਪ੍ਰਤਾਪੋ, ਵਧਿਓ ਗੁਰੂ ਕਹੇ ਅਧਿਕ ਪ੍ਰਤਾਪੋ, ਗੁਰੂ ਅਰਜਨ ਸਾਹਿਬ ਜੀ ਦਾ ਜਿਹੜਾ ਪ੍ਰਤਾਪ ਬਹੁਤਾ ਵੱਧ ਗਿਆ ਹੈ। ਨਿਤ ਜਿਮ ਤੇਈਆ ਤਾਪ ਸੰਤਾਪੋ, ਉਹ ਪ੍ਰਤਾਪ ਵੇਖ ਕੇ ਏਦਾਂ ਪ੍ਰਿਥੀ ਚੰਦ ਤਪਦਾ ਇਹ ਜੇ ਤੇਈਆ ਤਾਪ ਨਹੀਂ ਚੜ੍ਹਦਾ, ਰੋਜ਼ ਹੀ ਚੜ੍ਹ ਜਾਂਦਾ, ਉੱਤਰ ਜਾਂਦਾ, ਚੜ੍ਹ ਜਾਂਦਾ ਤੇ ਦੁਖੀ ਕਰਦਾ, ਏਦਾਂ ਤੇਈਏ ਤਾਪ ਪ੍ਰਿਥੀਏ ਨੂੰ ਦੁੱਖ ਮਿਲਦਾ ਮਹਾਰਾਜ ਦੇ ਪ੍ਰਤਾਪ ਵੇਖ ਕੇ। ਹੁਣ ਪਾਛੇ ਭਾਈ ਗੁਰਦਾਸੋ, ਫਿਰ ਪਿਛੋਂ ਭਾਈ ਗੁਰਦਾਸ ਸਾਹਿਬ ਜੀ ਨੇ ਕਰਕੇ ਵਾਰ ਪੱਠੀ ਟਿਕਤਾਸੋ, ਇਹਦੇ ਪਹਿਲਾਂ ਤਾਂ ਉਹ ਪਹਿਲੀਆਂ ਗੱਲਾਂ ਦੇ ਨਾਲ ਹੀ ਤੜਫੀ ਜਾਂਦਾ ਸੀ ਪ੍ਰਿਥੀ ਚੰਦ, ਤੇ ਫਿਰ ਭਾਈ ਗੁਰਦਾਸ ਜੀ ਨੇ ਰਾਹ ਚ ਜਾਂਦਿਆਂ ਜਿਹੜੀ ਵਾਰ ਲਿਖੀ ਤੇ ਲਿਖ ਕੇ ਇੱਕ ਸਿੱਖ ਕੋ ਭੇਜੀ ਸੀ ਨਾ, 7ਵੀਂ ਵਾਰ ਘਾਏ ਲੱਗੇ ਅੰਗ ਅੰਗ ਬਿਸਲ, ਉਹ 7ਵੀਂ ਵਾਰ ਜਦੋਂ ਪੜ੍ਹੀ ਤਾਂ ਉਹ ਹੋਰ ਦੁਖੀ ਹੋ ਗਿਆ। ਏਦਾਂ ਸੀ ਵੀ ਪਹਿਲਾਂ ਜਿਹੜੇ ਅੰਗ ਅੰਗ ਦੇ ਉੱਤੇ ਕਹਿੰਦੇ ਵੀ ਜ਼ਖਮ ਲੱਗੇ ਹੋਣ, ਸੱਗਾਂ ਫੱਟ ਲੱਗੇ ਹੋਣ, ਤਿੰਨ ਪਰ ਮਨੋ ਲਵਣ ਕਸ ਡਾਲਾ, ਉਹ ਘਰ ਦੀ ਵਡਿਆਈ ਜਿਹੜੀ ਹੈ ਉਹ ਤਾਂ ਏਦਾਂ ਹੈ ਵੀ ਜਿਵੇਂ ਅੰਗ ਅੰਗ ਦੇ ਫੱਟ ਲੱਗੇ ਸੀ ਪ੍ਰਿਥੀਏ ਦੇ, ਗੁਰੂ ਅਰਜਨ ਸਾਹਿਬ ਜੀ ਵਡਿਆਈ ਤੇ ਉਤੋਂ 7ਵੀਂ ਵਾਰ ਲਿਖ ਕੇ ਭਾਈ ਗੁਰਦਾਸ ਜੀ ਨੇ ਭੇਜ ਦਿੱਤੀ ਹੈ ਮਨੋ ਵੀ ਉਹਨਾਂ ਜ਼ਖਮਾਂ ਦੇ ਉੱਤੇ
ਲੂਣ ਲਾ ਦਿੱਤਾ ਉਹਦੇ ਨਾਲ ਹੋਰ ਤੜਫਦਾ ਜਨ ਪਾ ਕੇ ਬ੍ਰਿਣ ਗਾਢੀ ਪੀਰ ਜਾ ਕਹਿੰਦੇ ਵੀ ਜੇ ਕਿਸੇ ਤਰ੍ਹਾਂ ਕੋਈ ਫੋੜਾ ਹੋਇਆ ਹੋਵੇ ਤੇ ਉਹ ਪੱਕ ਜਾਂਦਾ ਹੈ ਤੇ ਪੀੜਾ ਤੇ ਉਹਦੀ ਫੋੜੇ ਪੱਕੇ ਦੀ ਵੀ ਬਹੁਤ ਹੁੰਦੀ ਹੈ ਪਾਏ ਮਿਰਚ ਚੂਰਨ ਦੇ ਚੀਰਾ ਜੇ ਕੋਈ ਫੋੜੇ ਨੂੰ ਚੀਰਾ ਦੇ ਕੇ ਤੇ ਉੱਤੋਂ ਮਿਰਚਾਂ ਪਾ ਦੇ ਤੇ ਫਿਰ ਹੋਰ ਕਿੰਨਾ ਬੁਰਾ ਹਾਲ ਹੁੰਦਾ ਹੈ ਇਸੇ ਤਰ੍ਹਾਂ ਪਰਚੀਆ ਹੈ ਤਾਂ ਪਹਿਲਾਂ ਹੀ ਫੋੜੇ ਆਗ ਦੁਖੀ ਸੀ ਵੜਿਆਈ ਵੇਖ ਕੇ ਉੱਤੋਂ ਭਾਈ ਗੁਰਦਾਸ ਜੀ ਨੇ ਇਹਦੀ ਹਾਲਤ ਕਹਿੰਦੀ ਹੋਈ ਵਾਰ ਲਿਖ ਕੇ ਭੇਜਦੀ ਵੀ ਤੂੰ ਕੁੱਟਲ ਹੈ ਵੀ ਤੂੰ ਸੱਪ ਵਾਂਗ ਹੈ ਤੇ ਹੋਰ ਕਈ ਉਦਾਹਰਨਾਂ ਦਿੱਤੀਆਂ ਮੋਰ ਵਰਗਾ ਸੋਹਣਾ ਲੱਗਦਾ ਹੈ ਪਰ ਬੋਲ ਤੇਰੇ ਜਿਹੜੇ ਹਨ ਭੈੜੇ ਹਨ ਡੱਡੀਆਂ ਮੱਛੀਆਂ ਖਾਨਾ ਏਦਾਂ ਦੇ ਜਿਹੜੇ ਵਜਨ ਲਿਖ ਲਿਖ ਕੇ ਭੇਜੇ ਨੇ ਮਾਨੋ ਵੀ ਮਿਰਚਾਂ ਪਾਤੀਆਂ ਲਾਲ ਤੇ ਜਿਹਦੇ ਨਾਲ ਹੋਰ ਤੜਫਦਾ ਰਾਤ ਦਿਵਸ ਚਿੰਤਾ ਗਲਤਾਨੇ ਰਾਤ ਦੇ ਚਿੰਤਾ ਜੀ ਪ੍ਰਿਥੀ ਜੰਦ ਗਲਤਾਨ ਹੈ ਬੈਠੇ ਉਹ ਨਿਕਟ ਨਹੀਂ ਨਰ ਜਾਣੇ ਜੇ ਲਾਗੇ ਕੋਈ ਬੈਠਾ ਹੈ ਤੇ ਇਹਨੂੰ ਪਤਾ ਹੀ ਨੀ ਲੱਗਦਾ ਵੀ ਕੋਈ ਬੈਠਾ ਹੈ ਮੇਰੇ ਲਾਗੇ ਇੰਨਾ ਖਿਆਲਾਂ ਚ ਖੋ ਜਾਂਦਾ ਵੀ ਲਾਗੇ ਬੈਠਿਆਂ ਦਾ ਵੀ ਧਿਆਨ ਨਹੀਂ ਰਹਿੰਦਾ ਉੱਡੇ ਉਹ ਰਹੇ ਮਨ ਗਹਿ ਨਾ ਥਿਰਤਾ ਮਨ ਹਰ ਸਮੇਂ ਦਾ ਉੱਡਿਆ ਰਹਿੰਦਾ ਕਦੀ ਕਿਸ ਪਾਸੇ ਕਦੀ ਕਿਸੇ ਪਾਸੇ ਕਿਸਾਨ ਤੇ ਟਿਕਦਾ ਹੀ ਨਹੀਂ ਪ੍ਰਿਥੀ ਜਾਂਦਾ ਮਨ ਵਾਹਿਓ ਜਾਤ ਨਿਤ ਚਿੰਤਾ ਸਰਤਾ ਤੇ ਚਿੰਤਾ ਦੀ ਨਦੀ ਦੇ ਵਿੱਚ ਰੁੜਦਾ ਹੀ ਜਾਂਦਾ ਜੇ ਕੋਈ ਨਦੀ ਚ ਰੁੜਦਾ ਹੈ ਤਾਂ ਚਿੰਤਾ ਦੀ ਨਦੀ ਦੇ ਵਿੱਚ ਹਰ ਸਮੇਂ ਪ੍ਰਿਥੀ ਜਾਂਦ ਦੇ ਜਾਂ ਇਹਦਾ ਮਨ ਰੁੜਿਆ ਰਹਿੰਦਾ ਹੈ ਬਹੁ ਭਾਂ ਬਹੁਤ ਭਾਂਤ ਕਰਮੋ ਸਮਝਾਵੇ ਕਰਮੋ ਵੇਖਦੀ ਹੈ ਨਾ ਜਦੋਂ ਪ੍ਰਿਥੀ ਜਾਂਦ ਨੂੰ ਤੇ ਵੇਖ ਕਰਕੇ ਤਰ੍ਹਾਂ ਤਰ੍ਹਾਂ ਕਰਕੇ ਸਮਝਾਉਂਦੀ ਹੈ ਰੁੱਤਸੋਂ ਭੋਜਨ ਕਿਉਂ ਨਾ ਖਾਵੇ ਸੰਗਤਾਂ ਨੂੰ ਬੇਨਤੀ ਵੀ ਤੋਂ ਆਪਾਂ ਅਰਦਾਸ ਕਰਦੇ ਮਹਾਰਾਜ ਦੇ ਸਨਮੁਖ ਗੁਪਤ ਕਰਿਆ ਕਰੋ ਦੀਵਾਨ ਲੱਗਾ ਜੋ ਤੁਸੀਂ ਭਾਵਨਾ ਨਾਲ ਹੀ ਕਰਦੇ ਹੋ ਚਲੋ ਪਰ ਜਦੋਂ ਬੋਲਦੇ ਹੋ ਤੇ ਇੱਧਰ ਸਾਡਾ ਧਿਆਨ ਭੰਗ ਹੋ ਜਾਂਦਾ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ ਹੋਰ ਵੀ ਜੋ ਮਾਈ ਭਾਈ ਗੁਰ ਸਿਖਾਉਂਦੇ ਹੈ ਲੱਗੇ ਦੀਵਾਨ ਚੁੱਚੀ ਬੋਲ ਕੇ ਅਰਦਾਸਾਂ ਨਹੀਂ ਸੋਧਣਾ ਚਾਹੀਦਾ ਮਹਾਰਾਜ ਗੁਪਤੀ ਭਾਵਨਾ ਤੁਹਾਡੀ ਪੂਰੀ ਕਰਨਗੇ ਇਹ ਬੇਨਤੀ ਹੈ ਚਾਰ ਪੰਜ ਰਾਹ ਹੋ ਗਿਆ ਜਦੋਂ ਦੀ ਆਪਾਂ ਕਥਾ ਕੀਤੀ ਦੇ ਵਿੱਚ ਫਿਰ ਧਿਆਨ ਉਖੜਦਾ ਹੈ ਹਾਂਜੀ ਪੜੋ ਰੁੱਤਸੋਂ ਭੋਜਨ ਕਿਉਂ ਨਾ ਖਾਵੇ ਕਰਬੋ ਆਉਂਦੀ ਹੈ ਕਈ ਵਾਰ ਪ੍ਰਿਥੀ ਜਨ ਦੇ ਪਾਸ ਤੇ ਕਹਿੰਦੀ ਹੇ ਪਤੀ ਦੇਵ ਤੂੰ ਰੁਚੀ ਦੇ ਨਾਲ ਭੋਜਨ ਕਾਹਦੇ ਵਾਸਤੇ ਨਹੀਂ ਛਕਦਾ ਹਮਰੀ ਪੀ ਹੋਵਤ ਗੁਜਰਾਨਾ ਵੇਖ ਸਾਡਾ ਵੀ ਤੇ ਗੁਜ਼ਾਰਾ ਹੋ ਰਿਹਾ ਕਾਹਦੇ ਨੀ ਇੰਨਾ ਦੁਖੀ ਬੈਠਾ ਹੈ ਆਪਣੇ ਭਰਾ ਵੱਲ ਵੇਖ ਕੇ ਆਨਤ ਸਿੱਖ ਉਪਾਇ ਨਠਾਨਾ ਸਿੱਖ ਆਉਂਦੇ ਹੀ ਆਪਣੇ ਕੋਲ ਤੈਨੂੰ ਵੀ ਤੇ ਭੇਡਾਵਾਂ ਦਿੰਦੇ ਮੱਥਾ ਟੇਕਦੇ ਹੀ ਹਨ ਕਰਤੇ ਰਹੋ ਮਹਿਦ ਉਦ ਜੋਗਾ ਇਹ ਕਰਕੇ ਤੂੰ ਚਿੰਤਾ ਛੱਡ ਤੇ ਬਾਕੀ ਉਦਮ ਕਰਦਾ ਰਹੋ ਵੀ ਜੇ ਉਦਮ ਤੇਰਾ ਕਾਮਯਾਬ ਹੋ ਜਾਊਗਾ ਕੋਈ ਤੇ ਠੀਕ ਹੈ ਜਦੋਂ ਗੁਰੂ ਅਰਜਨ ਦੇਵ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕਰਾ ਦਾਂਗੇ ਜਾਂ ਮਰਵਾ ਦਾਂਗੇ ਜਿਮ ਸ਼ਰੀਕ ਹੋਏ ਹਾਣਤ ਜੋਗਾ ਇਹ ਜਿਹੜਾ ਸਾਡਾ ਸ਼ਰੀਕ ਹੈ ਉਹਦਾ ਨਾਸ ਹੋ ਜੇ ਜੋਗ ਢੰਗ ਦੇ ਨਾਲ ਉਹ ਯਤਨ ਉਦਮ ਤੂੰ ਕਰਦਾ ਰਹੇ ਮਿਲੋ ਸਲਾਹ ਕਰੋ ਸੁਲਹੀ ਸੋ ਇਸ ਕਰਕੇ ਤੂੰ ਕੋਈ ਨੀ ਭੋਜਨ ਪ੍ਰਸ਼ਾਦਾ ਥੋੜਾ ਛੱਡ ਕੇ ਬਹਿ ਜਾਈਦਾ ਆਪਣੇ ਵੀ ਚਾਰ ਪੈਸੇ ਆਉਂਦੇ ਹੀ ਹੈ ਤੇ ਬਾਕੀ ਸੁਲਹੀ ਖਾਣ ਦੇ ਨਾਲ ਸਲਾਹ ਕਰ ਤੂੰ ਦਿੱਲੀ ਪਹੁੰਚਣ ਹੋਏ ਜਲਦੀ ਸੋ ਜਿਸ ਕਰਕੇ ਦਿੱਲੀ ਦੇ ਵਿੱਚ ਜਲਦੀ ਤੋਂ ਜਲਦੀ ਜਾਣਾ ਹੋਵੇ ਛੇਤੀ ਪਹੁੰਚ ਹੋ ਜੇ ਤੇਰੀ ਕੱਬ ਕੱਬ ਕਰਮੋ ਧੀਰਜ ਦੇਤ ਇਹਦਾ ਕਦੀ ਕਦੀ ਜਿਹੜੀ ਕਰਮੋ ਕਲਸ਼ਣੀ ਹੈ ਨਾ ਜਿਹਨੇ ਜ਼ਿਆਦੇ ਪਵਾੜੇ ਪਾਏ ਉਹ ਪ੍ਰਿਥੀ ਜਦ ਨੂੰ ਧੀਰਜ ਵੀ ਦਿੰਦੀ ਹੈ ਬੰਤੈ ਕਰਤ ਅਸਨ ਕਰ ਲੇਤ ਤੇ ਉਹਦੀਆਂ ਗੱਲਾਂ ਬਾਤਾਂ ਦੀਆਂ ਸੁਣ ਕੇ ਤੇ ਪ੍ਰਿਥੀ ਜਦ ਫਿਰ ਗੱਲਾਂ ਕਰਦਿਆਂ ਕੋਈ ਥੋੜਾ ਭੋਜਨ ਖਾ ਲੈਂਦਾ ਸੁਲਹੀ ਸਾਤ ਸੋ ਕਬੇ ਇਕੱਠ ਹੈ ਕਈ ਵਾਰਾਂ ਫਿਰ ਸੁਲਹੀ ਖਾਨ ਦੇ ਕੋਲ ਜਾਂਦਾ ਕਿਉਂਕਿ ਉਹ ਵੀ ਹੀਰੀ ਨਗਰ ਹੀ ਉਤਰਿਆ ਸੀ ਤੇ ਇਕੱਠੇ ਹੋ ਕੇ ਜਦੋਂ ਬਹਿੰਦੇ ਹਨ ਸੰਕਟ ਕਰਤ ਨਿਵੇਦਨ ਬੈਠੇ ਬੈਠ ਕੇ ਤੇ ਸੰਕਟ ਜਿਹੜਾ ਆਪਣਾ ਦੱਸਦਾ ਹੈ ਆਪਣੇ ਸੰਕਟ ਆਪਣੇ ਦੁੱਖਾਂ ਨੂੰ ਬੇਨਤੀ ਚ ਕਹਿੰਦਾ ਹੈ ਇਸ ਦਿਨ ਦਰਪਿਓ ਪਾਇਨ ਨਾਨਾ ਕਹਿੰਦਾ ਹੈ ਸੁਲੀ ਜੀ ਵੇਖੋ ਮੇਰੇ ਭਰਾ ਦੇ ਕੋਲ ਰਾਤ ਦੇਣ ਬਹੁਤ ਤਰ੍ਹਾਂ ਧਨ ਤੇ ਭਿਟਾਵਾ ਆਉਂਦੀਆਂ ਨੇ ਅੰਮ੍ਰਿਤਸਰ ਸਾਹਿਬ ਅਰਪੈ ਅਰਜਨ ਕੇ ਟਿਗ ਆਨਾ ਆਣ ਆਣ ਕੇ ਸੰਗਤਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਧਨ ਵੀ ਦੇਈ ਜਾਂਦੇ ਆ ਤੇ ਭਿਟਾਵਾਂ ਵੀ ਚੰਗੀਆਂ ਦਿੰਦੇ ਹਨ ਧਨੀ ਸਮਾਜ ਪ੍ਰਤਾਪ ਨਿਧਾਨਾ ਉਹਦਾ ਬੜਾ ਧਨੀ ਹੋ ਗਿਆ ਉਹਦਾ ਤੇ ਸਮਝੋ ਸਮਾਨ ਬੜੇ ਪ੍ਰਤਾਪ ਵਾਲਾ ਹੈ ਬੜਾ ਵੱਡਾ ਪ੍ਰਤਾਪ ਦਾ ਤੇ ਖਜ਼ਾਨਾ ਹੀ ਬਣਦਾ ਜਾ ਰਿਹਾ ਹੈ ਮੇਰੇ ਭਰਾ ਦੇ ਪਾਸ ਬਦਤ ਬਦਤ ਵੱਧ ਗਯੋ ਮਹਾਨਾ ਦੇਖੋ ਵੀ ਮੈਥੋਂ ਛੋਟਾ ਸੀ ਪਰ ਵੱਧਦਿਆਂ ਉਹਦੇ ਬਹੁਤਾ ਮਹਾਨ ਹੀ ਵੱਧ ਗਿਆ ਹੈ ਚਲਨ ਸ਼ਾਹੋ ਟਿਗ ਠਠੋ ਉਪਾਓ ਇਸ ਕਰਕੇ ਹੁਣ ਜੇ ਦੇਰ ਨਾ ਲਾਈਏ ਸੁਣੀ ਜੀ
ਸ਼ਾਹ ਜਹਾਂਗੀਰ ਦੇ ਕੋਲ ਜਾ ਕੇ ਮਿਲਣ ਦੀ ਕੋਈ ਹੁਣ ਵਿਉਂਤ ਬਣਾਓ, ਛੇਤੀ ਤੋਂ ਛੇਤੀ ਕੋਈ ਯਤਨ ਕਰੋ। ਕਰ ਲੀਜੇ ਕਾਰਜ ਰਹਿ ਗਾਓ, ਆ ਕੰਮ ਜਿਹੜਾ ਮੇਰਾ ਇੱਦਾਂ ਹੀ ਨਾ ਕਿਤੇ ਰਹਿ ਜਾਵੇ, ਜਿਹੜਾ ਤੁਹਾਡਾ ਵੀ ਕੋਈ ਕੰਮ ਵਿੱਚੋਂ ਮਾਮਲੇ ਦੇ ਕਰਾਉਣ ਦਾ ਰਹਿੰਦਾ, ਛੇਤੀ ਕਰੋ ਤੇ ਕੋਈ ਵਿਧੀ ਬਣਾਓ, ਕੋਈ ਜੁਗਤੀ ਰਲਾਓ ਤੇ ਆਪਾਂ ਜਹਾਂਗੀਰ ਨੂੰ ਮਿਲੀਏ ਜਾ ਕੇ। ਮੋਰ ਮਨੋਰਥ ਤੈ ਤੇ ਪੂਰੇ, ਕਿਉਂਕਿ ਪ੍ਰਿਥੀ ਚੰਦ ਕਹਿੰਦਾ ਜਿਹੜਾ ਮੇਰੇ ਮਨ ਦਾ ਮਨੋਰਥ ਹੈ ਨਾ ਹੇ ਸੁਲੀ ਖਾਨ, ਉਹ ਤੇਰੇ ਪਾਸੋਂ ਹੀ ਪੂਰਾ ਹੋ ਸਕਦਾ, ਤੂੰ ਹੀ ਪੂਰਾ ਕਰੇਗਾ। ਸ਼ਾਹੋ ਸੰਗ ਹੋਏ ਮਿਲਨ ਹਧੂਰੇ, ਹੁਣ ਉਦੋਂ ਹੈ ਵੀ ਜਦੋਂ ਜਹਾਂਗੀਰ ਬਾਦਸ਼ਾਹ ਦੇ ਹਜ਼ੂਰ ਉਹਦੇ ਦਰਬਾਰ ਵਿੱਚ ਕਚਹਿਰੀ ਵਿੱਚ ਮਿਲਣਾ ਹੋਵੇਗਾ। ਸਮ ਸਖਾ ਰਹਿਤ ਚਿਤ ਆਸਾ, ਕਿਉਂਕਿ ਜਹਾਂਗੀਰ ਬਾਦਸ਼ਾਹ ਦੇ ਕੋਲ ਆ, ਤੂੰ ਮੇਰਾ ਮਿੱਤਰ ਹੈ ਕਿੱਡਾ ਪੱਕਾ, ਤੇਰੀ ਪਹੁੰਚ ਹੈ ਤੇ ਤੂੰ ਹਰ ਸਮੇਂ ਬਾਦਸ਼ਾਹ ਦੇ ਕੋਲ ਰਹਿੰਦਾ। ਕਰਹੇ ਕਾਜ ਮੁਝ ਮਨ ਪਰਵਾਸਾ, ਇਸ ਕਰਕੇ ਤੇਰੇ ਤੇ ਮੇਰੇ ਚਿੰਤ ਦਾ ਭਰੋਸਾ ਹੈ ਵੀ ਤੂੰ ਮੇਰੇ ਕੰਮ ਕਰੇਗਾ। ਤੋਹੇ ਅਲੰਬ ਬਿਲੰਬ ਬਹੀਨਾ, ਕਿਉਂਕਿ ਤੇਰੇ ਅਲੰਬ ਤੋਂ ਬਿਲੰਬ ਮਹੀਨਾ, ਤੇਰੇ ਆਸਰੇ ਤੋਂ ਬਿਨਾਂ ਮੈਂ ਬਿਨਾਂ ਦੇਰ ਤੋਂ, ਜਿਹੜਾ ਤੇਰਾ ਆਸਰਾ ਹੈ ਨਾ ਤੇਰੇ ਆਸਰੇ ਕਰਕੇ, ਬਿਨਾਂ ਬਲੰਬ ਬਿਨਾਂ ਦੇਰ ਤੋਂ ਆਏ ਕਦੰਬ ਮੋਹੇ ਗੁਰ ਕੀਨਾ, ਮੈਂ ਕਹਿੰਦੇ ਸਾਰਿਆਂ ਦਾ ਗੁਰੂ ਬਣ ਜਾਊਂਗਾ, ਤੂੰ ਮੈਨੂੰ ਛੇਤੀ ਕਰਕੇ ਸਾਰਿਆਂ ਦਾ ਗੁਰੂ ਬਣਾਉਣਾ ਕਰ ਰਹੇ, ਤੇਰੇ ਆਸਰੇ ਇੱਥੇ ਕਿੰਨਿਆਂ ਨੇ ਮੈਨੂੰ ਗੁਰੂ ਵੀ ਬਣਾ ਲਿਆ, ਆ ਕੇ ਤੇ ਹੋਰ ਬਣਾ ਲੈਣਗੇ। ਦੀਨੇ ਸਰਬ ਭਾਂਤ ਸੁਖ ਜੈਸੇ, ਜੇ ਇਹ ਸੁਲੀ ਖਾਨ ਪਹਿਲਾਂ ਤੂੰ ਮੈਨੂੰ ਮਿੱਤਰ ਨੂੰ ਕਿੰਨੇ ਸੁਖ ਦਿੱਤੇ ਹਨ, ਇਹ ਦੇਵ ਗੁਰਤਾ ਚਲ ਤੈਸੇ, ਉਸੇ ਤਰ੍ਹਾਂ ਮੇਰੇ ਨਾਲ ਚੱਲ ਕੇ ਗੁਰਤਾ ਗਦੀ ਵੀ ਮੈਨੂੰ ਲੈ ਦੇ ਬਾਦਸ਼ਾਹ ਨੂੰ ਕਹਿ ਕੇ। ਸੁਲੀ ਕਹਿਓ ਰੱਖ ਵਿਸਵਾਸਾ, ਸੁਲੀ ਖਾਨ ਕਹਿੰਦਾ ਹੇ ਮਿੱਤਰ ਪ੍ਰਿਥੀ ਚੰਦ, ਤੂੰ ਮੇਰੇ ਤੇ ਭਰੋਸਾ ਰੱਖ, ਯਕੀਨ ਕਰ। ਦਿੱਲੀ ਚਲੇ ਪੁਰਬ ਤੁਮ ਆਸਾ, ਜਦੋਂ ਆਪਾਂ ਦਿੱਲੀ ਚੱਲ ਪਏ ਤੇ ਤੇਰੀ ਆਸਾ ਪੂਰੀ ਕਰ ਦਿਆਂਗਾ। ਕਰ ਲਈ ਨਸਕਾਰਜ ਮੈਂ ਸਾਰੇ, ਇੱਧਰ ਮਾਝੇ ਦੇਸ਼ ਦੇ ਜਿੰਨੇ ਵੀ ਕੰਮ ਸੀ ਉਹ ਤਾਂ ਮੈਂ ਸਾਰੇ ਕਰ ਹੀ ਲਏ ਹਨ। ਅਮੇ ਪ੍ਰਤੀਗਤ ਸ਼ਾਹੋ ਹਕਾਰੇ, ਹੁਣ ਤਾਂ ਮੈਂ ਇਹੀ ਉਡੀਕਦਾ ਵੀ ਕਦੋਂ ਜਹਾਂਗੀਰ ਦਾ ਸੁਨੇਹਾ ਆਵੇ ਤੇ ਮੈਂ ਚਿੱਠੀ ਆਉਂਦਿਆਂ ਸਾਰੀ ਇੱਥੋਂ ਤੁਰ ਪਵਾਂ। ਆਵਤ ਆਵੇ ਖਤ ਕਚ ਥੋਰਨ ਦਿਨ ਮੈਂ, ਆਵੇ ਖਤ ਕਚ ਥੋਰਨ ਦਿਨ ਮੈਂ, ਇਸ ਕਰਕੇ ਤੂੰ ਹੌਸਲਾ ਰੱਖ ਵੀ ਗ੍ਰਾਹੀ ਤਾਂ ਸਾਰੀ ਹੋ ਗਈ ਆ, ਉਧਰੋਂ ਬਾਦਸ਼ਾਹ ਦਾ ਵੀ ਖਤ ਥੋੜੇ ਦਿਨਾਂ ਵਿੱਚ ਸੁਨੇਹਾ ਆ ਜਾਵੇਗਾ। ਪੂਰਨ ਚਲੇ ਆਨੰਦ ਕਰ ਮਨ ਮੈਂ, ਆਪਾਂ ਬੜੀ ਛੇਤੀ ਇੱਥੋਂ ਮਨ ਦੇ ਚ ਆਨੰਦ ਧਾਰ ਕੇ ਤੇ ਤੇਰੇ ਸਮੇਤ ਦਿੱਲੀ ਜਾਵਾਂਗੇ। ਇਸ ਪ੍ਰਕਾਰ ਦੇ ਧੀਰਜ ਰੱਖੇ, ਇਸ ਤਰ੍ਹਾਂ ਜਦੋਂ ਕਦੇ ਕਦੇ ਬਹਿੰਦੇ ਨੇ ਤਾਂ ਧੀਰਜ ਦੇ ਕੇ ਪ੍ਰਿਥੀ ਚੰਦ ਨੂੰ ਰੱਖਦਾ, ਹੌਸਲਾ ਦਿੰਦਾ ਹੈ ਸੁਲੀ ਖਾਨ। ਦੇਤ ਦਰਬ ਅਰ ਮਾਧੁਰ ਪਾਖੇ, ਥੋੜੀ ਬਹੁਤ ਮਾਇਆ ਵੀ ਦੇ ਦਿੰਦਾ ਹੈ ਤੇ ਮਿੱਠੇ ਮਿੱਠੇ ਬਚਨ ਕਹਿੰਦਾ ਹੈ। ਕੇਤਕ ਦਿਨ ਪੁਨ ਜਬਹੇ ਬਿਤਾਏ, ਇਹ ਤਾਂ ਕੁਝ ਸਮਾਂ ਜਦੋਂ ਹੀਰਾ ਨਗਰ ਵਿੱਚ ਰਹਿੰਦੇ ਆ ਬਤੀਤ ਹੋਇਆ। ਪ੍ਰਿਥੀਆ ਮਹਿਤ ਰਹਿਤ ਅਕਲਾਏ, ਪ੍ਰਿਥੀ ਚੰਦ ਬਹੁਤ ਆਈ ਕਹਿੰਦੇ ਵੀ ਵਿਆਕੁਲ ਰਹਿੰਦਾ ਹੈ ਵੀ ਛੇਤੀ ਹੋਵੇ ਵੀ ਮੈਂ ਛੇਤੀ ਜਾਵਾਂ, ਪਤਾ ਨੀ ਵੀ ਉੱਥੇ ਜਾਂਦੇ ਹੀ ਬਾਦਸ਼ਾਹ ਨੇ ਕਹਿਣਾ ਤੇ ਮੈਂ ਗੁਰੂ ਬਣ ਜਾਣਾ, ਇਹ ਨੀ ਪਤਾ ਵੀ ਪ੍ਰਤਾਪ ਤਾਂ ਮਹਾਰਾਜ ਨੇ ਬਖਸ਼ਣਾ ਹੈ। ਹਾਂ ਠੀਕ ਹੈ ਵੀ ਕਈ ਵਾਰ ਸਰਕਾਰਾਂ ਅਹੁਦੇ ਦੇ ਦਿੰਦੀਆਂ ਲੋਕਾਂ ਨੂੰ, ਪਰ ਪ੍ਰਤਾਪ ਥੋੜਾ ਸਰਕਾਰਾਂ ਦੇਣਗੀਆਂ, ਕੋਈ ਧੱਕੇ ਨਾਲ ਕੋਈ ਕਾਬਜ਼ ਹੋ ਜਾਵੇ ਕਿਸ ਪਾਸੇ, ਪਰ ਪ੍ਰਤਾਪ ਤਾਂ ਮਹਾਰਾਜ ਦਾ ਹੈ। ਸਤਿਗੁਰੂ ਬਿਨਾਂ ਕਾਹਦਾ ਪ੍ਰਤਾਪ ਹੈ, ਅਹੁਦੇ ਮਿਲ ਜਾਂਦੇ ਨੇ ਪਰ ਗੁਰੂ ਘਰ ਦੀਆਂ ਵਡਿਆਈਆਂ ਨਹੀਂ, ਬਖਸ਼ਿਸ਼ ਹੁੰਦੀਆਂ ਪ੍ਰਾਪਤ ਹੁੰਦੀਆਂ ਮਹਾਰਾਜ ਦੀ ਕਿਰਪਾ ਤੋਂ ਬਗੈਰ। ਪ੍ਰਿਥੀਏ ਨੂੰ ਇਹ ਨਹੀਂ ਪਤਾ ਵੀ ਵਡਿਆਈ ਤਾਂ ਗੁਰੂ ਨਾਨਕ ਸਾਹਿਬ ਨੇ ਦੇਣੀ, ਜੇ ਮੈਂ ਇਹਨਾਂ ਤੁਰਕੜਿਆਂ ਮੁਸਲਿਆਂ ਦੇ ਸਰਕਾਰਾਂ ਦੇ ਤਰਲੇ ਕੱਢਦਾ, ਬਸ ਸੋਚਦਾ ਹੈ ਵੀ ਇੱਕ ਵਾਰ ਦਿੱਲੀ ਚਲੇ ਜਾਈਏ ਤੇ ਮੈਂ ਗੁਰੂ ਬਣਾਂਗਾ। ਸੁਲਹੀ ਨੇ ਜੋ ਦੂਤ ਪਠਾਇਓ, ਜਿਹੜਾ ਸੁਲੀ ਖਾਨ ਨੇ ਦੂਤ ਭੇਜਿਆ ਸੀ ਨਾ ਬਾਦਸ਼ਾਹ ਦੇ ਕੋਲ ਆਗਿਆ ਲੈਣ ਵੀ ਕੀ ਹੁਕਮ ਹੈ। ਇਤਨੇ ਮੈਂ ਚੱਲ ਸੋ ਤਹਿ ਆਇਓ, ਇਹਨੇ ਨੂੰ ਜਦੋਂ ਕੁਝ ਕੁ ਦਿਨ ਲੰਘੇ ਤੇ ਉਹ ਵੀ ਦਿੱਲੀ ਤੋਂ ਚੱਲ ਕੇ ਤੇ ਹੀਰੀ ਨਗਰ ਆ ਗਿਆ। ਜਹਾਂਗੀਰ ਭੇਜਾ ਪਰਵਾਨਾ, ਜਿਹੜਾ ਜਹਾਂਗੀਰ ਨੇ ਉਸ ਦੂਤ ਦੇ ਰਾਹੀਂ ਪਰਵਾਨਾ ਲਿਖ ਕੇ ਭੇਜਿਆ ਸੀ, ਸੁਨੇਹਾ ਹੁਕਮ ਦਿੱਤਾ ਸੀ ਸੁਲੀ ਖਾਨ ਨੂੰ,
जो पैसा उगराह महाना लिखिया सी भी जो भी है सुली खान पैसा सरकार दा तू ग्राए माजे विचों सोले कर आवो मुझे उरा मेरे वालों पैसा लेके उतान लेके शेती तू दिल्ली आना कर खात देखत न रहो थे तो थोड़ा जो भी खात वेखिया खात वेख दे सार तुरपा थोड़े दिन भी तू टिकना नहीं स्नेहा मिलते तुरना है सुन सुलही कर हरख बिसाला जो ये पत्र का पढ़ी सुनी दे सुली खान बड़ा खुश होया सोज सकेल ललत तत्काला सारी सामग्री कठी करके दे चलन दे लई छेती तैयार हो गया अपनी सब तैयारी करवाए सो अपनी भी सारी सुली खान ने तैयारी करवा ली है दर्ब अधिक ही सांगल दायस ते जेड़ा बहुता धन कराया सी माझे दे इलाके तो वो भी सारा लद लिया है गड्डिया ते बली तुरंग मतंगन लीनस बली घोड़े ते फिर बली तुरंग मतंगन लीनस ते हाथी भी ले गए वस्त्र बेपूखन सुंदर कीनस तरह तरह दिया वस्तुआ गहने जड़िया सोनिया सोनिया भी इकट्ठिया कीतिया वस्तुआ नजर देन वस्तु बहुमोला माझे दे विचों जो कोई नजराने दे लई तोहफा है वह भी लभ के नजराना देन दे लई जागीर नू सुली खान ने मंगवाया कठा कीता संचन करे देश तो टहला संचन करे देश तो टोला सारा शहर सारा इलाका सारा माझे दा देश टंडोल के चंगी तरह भी इधर दा केड़ी कोई वस्तु आ लोक कह ते ओ लभ के ते नजराने वजो जाके बादशाह नु खुश करन वास्ते सुली खान ने लई है सुन प्रिथिया निज आंगन मावत जी जद नु भी स्नेहा मिल गया भी स्नेहा आ गया है ते हुन तैयारी कर ते सुनदे आए ता अंगा च समौंदा नहीं धरती ते पैर नहीं लगदे भरयो हरख हंकार बधावत बड़ा कहदे भी हरख उत्साह नाल भर गया ते हंकार बधाउंदा है कहदा हुण वेखियो मेरी वड्याई तुसी सर्व प्रकार कीन निज तैयारी सब तरह करके पृथ्वी जग ने भी अपनी तैयारी की है बड़ा चाह है बड़ी काली है भी दिल्ली जाते ही हुण गुरु मैं बनना सेवक सिख ब्रिंद संघारी नाल सिख सेवक भी बहुत सारे संगी साथी रहण वाले दास भी नाल लै लए मोले वस्त्रण बनवाएस दिल्ली जाना है भी मैं बड़ा वड्डा गुरु हाँ मेरी बड़ी प्रभुता ए वखाउण दे लई बहुत ही पैसा ला के ते कपड़े बनाए भी बहुत ही महंगे कपड़े खरीदे सने मिलन शाहो हित बेस सजाए सो जागीर बादशाह नु मिलन वास्ते वखरा जे भेख भेख बनाया भी मैनू वेखदे समझे भी बड़े वड्डे गुरु आ गए हां कपड़िया करके अपनी पछाण जमदा गुणा करके नहीं कपड़िया करके नहीं पछाण बनदी अंदर गुण ना जे होण गुण होण ते कपड़ा भी फपदा है जे अंदर गुण नहीं है ते पाए हुए कपड़िया नाल भी बेपती हो जाती है ए परमेश्वर दी दरगाह विच पाए हुए कपड़िया करके भी मनुख फिर नंगा ही जांदा है चढ़ सुलही सो प्रिथिया मिलियो जदों इधरों तैयारी हो गई सुली खान भी चढ़िया ते इधरों चल के प्रिथी जान भी सुली नूं मिलिया दिल्ली सम्मुख पंत को चलियो दिल्ली दा जिहड़ा राह है उधर नूं मुँह करके ते सुली खान ते प्रिथी जान चल पए सब परिवार ही हरी रहियो जो प्रिथी जान दा परिवार सी कर्म पुत्र मेहरबान ते दासियां ओ सारे हेरी नगर ही रहे क्योंकि ओदा पेका घर ही अच्छे सी कर्मों दा गुरता लिहे चाओ चित चहेओ ते चित दे बड़ा चा है भी गुरता गद्दी मिलूगी जागीर दे हुक्म दे नाल बहु उत्साह करत सुख पाई बड़ा उत्साह करके बड़ा सुख पंदे ने कर्मो भी बड़ी खुश है जन गुरता लीन सबटियाई इना खुश है भी जे प्रची जन ने गुरता गद्दी दी ਵਡਿਆਈ ਲੈ ਹੀ ਲਈ ਹੋਵੇ ਦਿੱਲੀ ਨੂੰ ਤੁਰਦੇ ਹੀ ਇੰਨਾ ਚਾਰ ਚੜ ਗਿਆ ਸੁਲਹੀ ਪ੍ਰਥੀਆ ਮਾਰਗ ਪਰੇ ਸੁਲਹੀ ਖਾਨ ਤੇ ਪ੍ਰਥੀ ਚੰਦ ਦਿੱਲੀ ਦੇ ਰਸਤੇ ਤੇ ਚੱਲ ਪਏ ਲੋਕ ਹਜ਼ਾਰੋਂ ਸੰਗੀ ਕਰੇ ਹਜ਼ਾਰਾਂ ਦੀ ਗਿਣਤੀ ਜਨਾਬ ਸੁਲੀਏ ਦੇ ਜਿਹੜੇ ਹਨ ਉਹ ਸਿਪਾਹੀ ਵੀ ਸੰਗੀ ਸਾਥੀ ਹੋ ਤੁਰੇ ਮੰਜ਼ਲ ਕਰਤ ਮਾਰਗ ਉਲੰਘਾਏ ਮੰਜ਼ਲਾਂ ਕਰਦੇ ਹੋਇਆ ਸਾਰਾ ਮਾਰਗ ਲੰਘ ਕੇ ਬਾਰਾਂ ਕੋਹਾਂ ਦੀ ਇੱਕ ਮੰਜ਼ਲ ਹੁੰਦੀ ਹੈ ਤੇ ਮੰਜ਼ਲਾਂ ਕਰਦੇ ਹਾਂ ਸਾਰਾ ਹੀ ਰਸਤਾ ਪੈਂਡਾ ਤੈਅ ਕਰ
कर लिया दिल्ली नगर जाए निकटाए दिल्ली शहर नगर दे नेड़े पहुंच गए हां डेरा करियो अपने थाना जिचे सुरी खान दा अपना डेरा सी पक्का जिचे दी फौज उतर सी उतरदी सी उथे डेरा कराता प्रचिए दा भी नाल ही जाके प्रचिया उतरयो टेंग हित ठाना प्रची जांद भी सुरी खान दे नाल बड़ा हित करदा होया जिचे सुरी खान दा डेरा पड़ाओ है उथे ही इन्हें टिकाणा कीता दिवसे अगले हजरत पास सो जदों अगला दिन होया ते जागीर बादशाह दे कोल मिलियो जाए ले कर धन रास जिहड़ा भी धन करा के लियांदा सी माझे जो सुली खान सारा धन लै के ते जागीर बादशाह नूं मिलिया है दीनस नजर तुरंग मतंगे नजराने दे तौर ते कुछ घोड़े कुछ हाजी ते कुछ होर तोहफे भेटा कीते भी हे बादशाह सलामत तुहाडा नजराना है बादशाह नूं खुश करन दे लई ਜਿਹੜੀ ਕੋਈ ਵਸਤੂ ਕਰਿੰਦੇ ਦਿੰਦੇ ਸੀ ਉਹਨੂੰ ਨਜ਼ਰਾਨਾ ਕਹਿ ਦਿੰਦੇ ਨੇ ਸੁੰਦਰ ਅਪਰ ਵਸਤ ਦਈ ਸੰਗੇ ਹੋਰ ਵੀ ਬਹੁਤ ਹੀ ਸੋਹਣੀਆਂ ਸੋਹਣੀਆਂ ਵਸਤੂਆਂ ਹਾਥੀ ਘੋੜਿਆਂ ਦੇ ਨਾਲ ਬਾਦਸ਼ਾਹ ਨੂੰ ਸੌਂਪੀਆਂ ਨੇ ਕਿੰਨੋ ਸ਼ਾਹੋ ਪ੍ਰਸੰਨ ਵਿਸਾਲਾ ਇਹ ਸਾਰਾ ਕੋਈ ਦੇ ਕੇ ਤੇ ਜਾਗੀਰ ਬਾਦਸ਼ਾਹ ਸੁਲਹੀ ਨੇ ਬੜਾ ਖੁਸ਼ ਕਰ ਲਿਆ ਭੇਟ ਦਿਖਾਵਤ ਭਾਜ ਸਕਾਲਾ ਇਸ ਵੇਲੇ ਪੰਡਾਵਾਂ ਵਿਖਾਈਆਂ ਜੀ ਆਹ ਘੋੜਾ ਬੜਾ ਵਧੀਆ ਹਾਥੀ ਬੜਾ ਸੋਹਣਾ ਆਹ ਵਸਤੂ ਤੁਹਾਡੇ ਪਹਿਨਣ ਦੇ ਯੋਗ ਹੈ ਤੇ ਵੇਖ ਵੇਖ ਕੇ ਜਾਗੀਰ ਖੁਸ਼ ਹੁੰਦਾ ਹੈ ਦਿਵਸ ਦੂਸਰੇ ਮਿਲਿਓ ਜੋ ਫੇਰੀ ਫਿਰ ਦੂਜੇ ਦਿਨ ਦੁਬਾਰਾ ਮੁੜ ਕੇ ਗਿਆ ਤੇ ਜਾਗੀਰ ਦੀ ਸਭਾ ਵਿੱਚ ਮਿਲਿਆ ਸੁਲਹੀ ਖਾਨ ਕਰੀ ਸਿਫਾਰਿਸ਼ ਪ੍ਰਥੀਏ ਕੇਰੀ ਦੂਜੇ ਦਿਨ ਜਦੋਂ ਮਿਲਿਆ ਤੇ ਮੌਕਾ ਵੇਖ ਕੇ ਤੇ ਪ੍ਰਚੀ ਜਾਨ ਦੀ ਸਿਫਾਰਿਸ਼ ਕੀਤੀ ਹੈ ਸਤਿਗੁਰ ਰਾਮਦਾਸ ਕੋ ਨੰਦਨ ਕਹੇ ਜਾਗੀਰ ਬਾਦਸ਼ਾਹ ਸਲਾਮਤ ਸਤਿਗੁਰੂ ਰਾਮਦਾਸ ਜੀ ਹੋਏ ਨੇ ਉਹਨਾਂ ਦਾ ਪੁੱਤਰ ਵੱਡੋ ਜੋ ਲੋਕ ਕਰੇ ਬਹੁ ਬੰਧਨ ਜਿਹੜਾ ਵੱਡਾ ਹੈ ਪ੍ਰਚੀ ਜਾਨ ਦਾ ਤੇ ਜਿਹਨੂੰ ਲੋਕ ਬੜਾ ਹੀ ਬੰਧਨਾ ਕਰਦੇ ਮੱਥੇ ਟੇਕਦੇ ਜਿੱਧਰ ਲੰਘਦਾ ਲੰਮੇ ਪੈ ਪੈ ਕੇ ਨੱਕ ਰਗੜਦੇ ਆ ਚੰਗੀ ਵੜਿਆਈ ਤੂੰ ਝੂਠੀ ਕਰਦਾ ਹੈ ਸੋ ਮਿਲ ਬੇ ਕੋ ਚੱਲ ਕਰ ਆਇਓ ਉਹ ਜਿਹਨੂੰ ਸਾਰੇ ਲੋਕ ਨਮਸਕਾਰ ਕਰਦੇ ਹੇ ਜਾਗੀਰ ਬਾਦਸ਼ਾਹ ਗੁਰੂ ਰਾਮਦਾਸ ਜੀ ਦਾ ਉਹ ਪੁੱਤਰ ਪ੍ਰਚੀ ਜੰਦ ਗੁਰੂ ਤੁਹਾਨੂੰ ਮਿਲਣ ਵਾਸਤੇ ਆਇਆ ਹੈ ਜਾਗੀਰ ਨੇ ਸੁਨਤ ਬੁਲਾਇਓ ਜਦੋਂ ਜਾਗੀਰ ਨੇ ਸੁਣਿਆ ਤੇ ਸੁਣ ਕੇ ਹਾਮੀ ਭਰਤੀ ਵੀ ਲਿਆਓ ਵੀ ਉਹਨਾਂ ਨੂੰ ਸਤਿਕਾਰ ਦੇ ਨਾਲ ਕਿਉਂਕਿ ਗੁਰੂ ਘਰ ਬਾਰੇ ਜਾਣਦਾ ਸੀ ਸ੍ਰੀ ਨਾਨਕ ਕੋ ਘਰ ਵੱਡ ਉੱਚਾ ਜਾਗੀਰ ਬਾਦਸ਼ਾਹ ਕਹਿਣ ਲੱਗਾ ਵੀ ਗੁਰੂ ਨਾਨਕ ਦੇਵ ਮਹਾਰਾਜ ਦਾ ਘਰ ਤੇ ਬੜਾ ਹੀ ਵੱਡਾ ਉੱਚਾ ਮਹਾਨ ਹੈ ਜਿਸ ਕੀ ਸੰਸਰ ਕੋ ਨਾ ਪਹੁੰਚਾ ਜਿਸ ਦੀ ਬਰਾਬਰੀ ਤੇ ਕੋਈ ਹੋਰ ਦੂਜਾ ਪਹੁੰਚਿਆ ਨੀ ਐਡੀ ਵਡਿਆਈ ਹੈ ਗੁਰੂ ਘਰ ਦੇ ਭਏ ਅਧੀਨ ਜੋ ਵੱਡੇ ਹਮਾਰੇ ਜਾਗੀਰ ਕਹਿਣ ਲੱਗਾ ਸੁਨੀ ਖਾਨ ਸਾਡੇ ਵੱਡੇ ਜਿਹੜੇ ਹੋਏ ਹੈ ਨਾ ਉਹ ਵੀ ਉਹਨਾਂ ਦੇ ਅਧੀਨ ਹੋਏ ਨੇ ਬਾਪ ਦਾਦੇ ਕਾਰਨ ਨਿਜ ਮਿਹਰ ਕਾਜ ਗਨ ਸਾਰੇ ਤੇ ਆਪਣੀ ਮਿਹਰ ਕਰਕੇ ਤੇ ਸਾਡੇ ਬੜੇ ਕੰਮ ਸਵਾਰੇ ਹਨ ਵੱਡਿਆਂ ਦੇ ਉਹ ਗੁਰੂ ਨਾਨਕ ਸਾਹਿਬ ਦੇ ਘਰ ਨੇ ਕਯੋ ਪਦਰ ਮਮ ਗੋਇੰਦਵਾਲ ਜਾਗੀਰ ਕਹਿੰਦਾ ਮੈਨੂੰ ਚੇਤਾ ਹੈ ਵੀ ਮੇਰਾ ਪਿਓ ਅਕਬਰ ਗੋਇੰਦਵਾਲ ਸਾਹਿਬ ਗਿਆ ਸੀ ਇੱਕ ਵਾਰ ਸ੍ਰੀ ਗੁਰੇ ਅਮਰ ਹੁਤੇ ਤਿਸ ਕਾਲ ਤੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਉਸ ਸਮੇਂ ਗੁਰਤਾ ਗੱਦੀ ਤੇ ਸਨ ਮਿਲ ਕੇ ਤਿਨਹੋ ਬੰਦਗੀ ਕੀ ਉਹਨਾਂ ਦੇ ਨਾਲ ਮਿਲ ਕੇ ਤੇ ਮੇਰੇ ਪਿਓ ਨੇ ਨਮਸਕਾਰ ਕੀਤੀ ਸੀ ਕੇਤਕ ਭੂਮ ਉਪਾਇਨ ਦੀਨ ਤੇ ਕਿੰਨੀ ਧਰਤੀ ਬਦੋ ਬਦੀ ਮੱਲੋ ਮੱਲੀ ਕਹਿ ਕੇ ਉਹਨਾਂ ਨੂੰ ਭੇਟਾ ਰੂਪ ਵਿੱਚ ਵੀ ਅਰਪਣ ਕੀਤੀ ਸੀ ਉਹ ਨਹੀਂ ਸੀ ਲੈਂਦੇ ਪਰ ਬਾਦਸ਼ਾਹ ਅਕਬਰ ਨੇ ਬਦੋ ਬਦੀ ਕਹਿ ਕੇ ਗੁਰੂ ਅਮਰਦਾਸ ਜੀ ਨੂੰ ਧਰਤੀ ਵੀ ਨਜ਼ਰਾਨਾ ਭੇਟ ਕੀਤਾ ਅਲਪ ਆਰ ਪਲ ਹੁਤੀ ਹਮਾਰੀ ਬਾਦਸ਼ਾਹ ਕਹਿੰਦਾ ਉਦੋਂ ਮੇਰੀ ਉਮਰ ਤਾਂ ਛੋਟੀ ਸੀ ਉਮਰ ਵਿੱਚ ਮੈਂ ਬਹੁਤਾ ਵੱਡਾ ਨਹੀਂ ਸੀ ਮੁਲਾਕਾਤ ਸੋ ਯਾਦ ਨਿਹਾਰੀ ਪਰ ਉਹ ਮੁਲਾਕਾਤ ਮੈਂ ਵੇਖੀ ਹੈ ਗੁਰੂ ਅਮਰਦਾਸ ਜੀ ਦੇ ਨਾਲ ਜਦੋਂ ਮੇਰਾ ਬਾਪ ਜਾਂ ਅਕਬਰ ਮਿਲਿਆ ਏ ਤੇ ਮੈਂ ਉਹ ਮੁਲਾਕਾਤ ਵੇਖੀ ਜਿਸ ਕਰਕੇ ਮੈਨੂੰ ਚੇਤਾ ਹੈ ਵੀ ਸਾਡੇ ਵੱਡੇ ਜਾਂਦੇ ਰਹੇ ਗੁਰੂ ਘਰ ਦੇ ਵਿੱਚ ਇਤਿਹਾਦਕ ਜਸ ਸਤਿਗੁਰ ਕੇਰਾ ਇਤਿਹਾਦਕ ਗੁਰੂ ਘਰ ਦਾ ਜਿਹੜਾ ਜਸ ਜਿੰਨਾ ਕੁ ਜਾਣਦਾ ਸੀ ਬਾਦਸ਼ਾਹ ਜਹਾਂਗੀਰ ਨੇ ਕਹਿਸ ਵਡੇਰਾ ਜਹਾਂਗੀਰ ਨੇ ਬਹੁਤ ਹੀ ਵੱਡਾ ਕਰਕੇ ਜਸ ਕਿਹਾ ਮਹਾਰਾਜ ਦੇ ਘਰ ਦਾ ਇਤਨੇ ਮੈਂ ਪ੍ਰਥੀਆ ਚਲ ਗਯੋ ਇਹ ਤਾਂ ਗੱਲਾਂ ਬਾਤਾਂ ਹੋ ਰਹੀਆਂ ਸੀ ਸੁਲੀ ਬਾਦਸ਼ਾਹ ਦੀਆਂ ਤਾਂ ਇਹਨੇ ਨੂੰ
ਪ੍ਰਿਥੀ ਜਨ ਚਲ ਕੇ ਆ ਗਿਆ ਮਿਲਿਓ ਸ਼ਾਹ ਸੋ ਆਸ਼ਕ ਦਇਓ ਯਾਗੀ ਬਾਦਸ਼ਾਹ ਨੂੰ ਮਿਲਿਆ ਤੇ ਅਸੀਸ ਦਿੱਤੀ ਹੈ ਸੁਲਹੀ ਨੇ ਪੁਨ ਕੀਨ ਵਡਾਈ ਸੁਲਹੀ ਖਾਨ ਲੱਗ ਪਿਆ ਕਹਿੰਦੇ ਕਬੋੜ ਸੰਖ ਪ੍ਰਿਥੀ ਜਨ ਦੀਆਂ ਵਡਿਆਈਆਂ ਕਰਨ ਬਾਦਸ਼ਾਹ ਦੇ ਕੋਲ ਬਾਦਸ਼ਾਹ ਉਤੇ ਭੇਟ ਦਿਵਾਈ ਵਡਿਆਈਆਂ ਕਰ ਕਰਕੇ ਵੀ ਜਹਾਂਗੀਰ ਬੜਾ ਮਹਾਨ ਹੈ ਤੇ ਫੇਰ ਭੇਟਾ ਦਵਾਈ ਹੈ ਬਾਦਸ਼ਾਹ ਦੇ ਕੋਲੋਂ ਸਨਮਾਨ ਸਰਪਾਉ ਦਵਾਇਆ ਬੈਠਿਓ ਨਿਕਟ ਹੋਸ਼ਤਾ ਹੇਰੀ ਜਦੋਂ ਜਹਾਂਗੀਰ ਬਾਦਸ਼ਾਹ ਦੇ ਨੇੜੇ ਬੈਠਾ ਪ੍ਰਿਥੀ ਜੰਦ ਦੇ ਬਾਦਸ਼ਾਹ ਸੀ ਤੇ ਨੇੜੇ ਬੈਠਿਆ ਹੋਇਆ ਉਹਨੇ ਹੋਸ਼ਾਪਣ ਵੇਖਿਆ ਪ੍ਰਿਥੀ ਜੰਦ ਦਾ ਕਹਾਂ ਗੁਰਵਤਾ ਗੁਰਤਾ ਕੇਰੀ ਸੋਚਦਾ ਹੈ ਵੀ ਸੁਲੀ ਕਹਿੰਦਾ ਹੈ ਵੀ ਇਹ ਗੁਰੂ ਹੈ ਪਰ ਗੁਰਤਾ ਦੀ ਗੁਰਵਤਾ ਜਿਹੜੀ ਮੈਂ ਵੇਖੀ ਸੀ ਗੁਰੂ ਅਮਰਦਾਸ ਜੀ ਦੀ ਜਿਹੜਾ ਮੈਨੂੰ ਪਤਾ ਹੈ ਇਹਦੇ ਅੰਦਰ ਉਹ ਕਾਲਪਣਾ ਜਿਹਾ ਹੈ ਗੁਰਤਾ ਗੱਦੀ ਵਾਲੀ ਗੰਭੀਰਤਾ ਹੈ ਨਹੀਂ ਕਿਉਂਕਿ ਬਾਦਸ਼ਾਹ ਇਹ ਤੇ ਬਾਦਸ਼ਾਹ ਨੂੰ ਵੀ ਕੁਝ ਨਾ ਕੁਝ ਪਤਾ ਤੇ ਹੁੰਦਾ ਹੀ ਹੈ ਹੋਸ਼ਾਪਣ ਵੇਖਿਆ ਕਾਲਪਣ ਜਿਹਾ ਵੇਖਿਆ ਆਪਣੀਆਂ ਵਡਿਆਈਆਂ ਫੁੱਲਦਿਆਂ ਜਾਂ ਜਦੋਂ ਵੇਖਿਆ ਪ੍ਰਿਥੀ ਚੰਦ ਨੂੰ ਹਜ਼ਰਤ ਜਪ ਮਲਾਜੇ ਭਇਓ ਹਜ਼ਰਤ ਜਪ ਮਲਾਜੇ ਭਇਓ ਹਜ਼ਰਤ ਜਪ ਮਲਾਜੇ ਭਇਓ ਕਹਿੰਦੇ ਵੀ ਜਦੋਂ ਜਹਾਂਗੀਰ ਬਾਦਸ਼ਾਹ ਦੇ ਨਾਲ ਮੁਲਾਕਾਤ ਹੀ ਹੋਈ ਸੀ ਨਾ ਹਜੇ ਪ੍ਰਿਥੀ ਚੰਦ ਦਾ ਮੇਲ ਹੀ ਹੁੰਦਾ ਉਹਨੇ ਮੇਲ ਕਰਦੇ ਵੇਖ ਲਿਆ ਆਪਣਾ ਹਵਾਲ ਤਬੇ ਕਹਿ ਦਿਓ ਉਹ ਕਿਉਂ ਵੇਖਿਆ ਕਿਉਂਕਿ ਜਦੋਂ ਬਾਦਸ਼ਾਹ ਦੇ ਨਾਲ ਮਿਲਿਆ ਮਿਲਦਾ ਬੈਠਦਾ ਗੰਭੀਰਤਾ ਰੱਖਦਾ ਪਹਿਲੀ ਗੱਲ ਜਾ ਸਭਾ ਚ ਨਹੀਂ ਸੀ ਜਾਣਾ ਜੇ ਅਸਲੀ ਗੁਰੂ ਹੁੰਦਾ ਜੇ ਚਲਾ ਗਿਆ ਤੇ ਗੰਭੀਰਤਾ ਨਹੀਂ ਵਿਖਾਈ ਤੇ ਬਾਦਸ਼ਾਹ ਨਾਲ ਮਿਲਦਿਆਂ ਮਿਲਦਿਆਂ ਹੀ ਆਪਣੇ ਰੋਣੇ ਰੋਣ ਲੱਗ ਪਿਆ ਮੈਂ ਬਡਨੰਦਨ ਹਾਂ ਫਰਿਆਦੇ ਆਏ ਬਾਦਸ਼ਾਹ ਮੈਂ ਗੁਰੂ ਰਾਮਦਾਸ ਜੀ ਦਾ ਵੱਡਾ ਪੁੱਤਰ ਹੈ ਤੇ ਤੇਰੀ ਸਭਾ ਵਿੱਚ ਫਰਿਆਦੀ ਬਣ ਕੇ ਆਇਆ ਹਾਂ ਉੱਠਤ ਮੋਹੇ ਕਉ ਬੈਠ ਬਗਾਦੇ ਮੈਂ ਵੱਡਾ ਹੈ ਤੇ ਜੋਗ ਇਹ ਹੈ ਵੀ ਗੁਰਤਾ ਗੱਦੀ ਦੇ ਉੱਤੇ ਮੈਂ ਹੀ ਬੈਠਾ ਸਰਬ ਸਮਾਜ ਅਲਪਨੇ ਦੀਨਸ ਕਿਉਂਕਿ ਜਿੰਨਾ ਵੀ ਸਾਡੇ ਘਰ ਦਾ ਸਾਜੋ ਸਮਾਨ ਹੈ ਗੁਰਤਾ ਗੱਦੀ ਦੇ ਸਮੇਤ ਉਹ ਮੇਰੇ ਤੋਂ ਛੋਟੇ ਭਰਾ ਗੁਰੂ ਅਰਜਨ ਸਾਹਿਬ ਨੇ ਲੈ ਲਿਆ ਅੰਨ ਗੰਨ ਧਨ ਸਿੱਖਣ ਤੇ ਪਾਇਸ ਗਿਣਤੀ ਗਿਣਤੀ ਦੇ ਧਨ ਵੀ ਸਿੱਖਾਂ ਦੇ ਕੋਲੋਂ ਪ੍ਰਾਪਤ ਕਰਦਾ ਬਹੁਤ ਲੋਕ ਮੱਥੇ ਟੇਕਦੇ ਹਨ ਮੋਹੇ ਨਾ ਦੇ ਤੇ ਆਪ ਹੀ ਰੱਖ ਇਹ ਬਾਦਸ਼ਾਹ ਸਲਾਮਤ ਵੇਖੋ ਵੱਡਾ ਮੈਂ ਆ ਤੇ ਮੈਨੂੰ ਨੀ ਕੁਝ ਦਿੰਦਾ ਸਾਰਾ ਕੁਝ ਮੇਰਾ ਭਰਾ ਆਪ ਹੀ ਸਾਂਭ ਕੇ ਰੱਖਦਾ ਅਪਰ ਕਵਨ ਹੈ ਗਰਭਤ ਪੱਖ ਹੈ ਤੇ ਹੰਕਾਰ ਵਿੱਚ ਆ ਕੇ ਏਦਾਂ ਕਹਿੰਦਾ ਵੀ ਹੋਰ ਮੇਰੇ ਤੋਂ ਬਗੈਰ ਕੌਣ ਹੈ ਝੂਠੀਆਂ ਗੱਲਾਂ ਕਰਦਾ ਹੈ ਮਹਾਰਾਜ ਸਾਹਿਬ ਦਾ ਨਿਮਰਤਾ ਦੇ ਪੁੰਜਨੇ ਪਰ ਬਾਦਸ਼ਾਹ ਨੂੰ ਕਹਿੰਦਾ ਗੁਰੂ ਅਰਜਨ ਦੇਵ ਸਾਹਿਬ ਘਰ ਜਾ ਕੇ ਕਹਿੰਦੇ ਸਾਡੇ ਤੋਂ ਬਿਨਾਂ ਹੋਰ ਕੌਣ ਹੈ ਮਾਲਕ ਮੈਂ ਧਰ ਤਰਾਸ ਆਪ ਕੋ ਭਾਰੀ ਇਹ ਤਾਂ ਬਾਦਸ਼ਾਹ ਸਲਾਮਤ ਮੈਂ ਤੁਹਾਡਾ ਡਰ ਮੰਨ ਕੇ ਨਾ ਤੁਹਾਡਾ ਭੈ ਕਰਕੇ ਵੀ ਬਾਦਸ਼ਾਹ ਨਾ ਨਾਰਾਜ਼ ਹੋਵੇ ਖਾਨੀ ਤਿਸ ਕੇ ਸਾਥ ਨਾਰਾਰੀ ਮੈਂ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ ਕੀਤਾ ਆਪਣੇ ਛੋਟੇ ਭਰਾ ਦੇ ਨਾਲ ਸੋ ਨਿਰਭੈ ਨੈ ਜਾਣੈ ਕਾਹੂ ਪਰ ਬਾਦਸ਼ਾਹ ਸਲਾਮਤ ਹੋ ਜੋ ਮੇਰਾ ਭਰਾ ਹੈ ਨਾ ਗੁਰੂ ਅਰਜਨ ਦੇਵ ਸਾਹਿਬ ਉਹ ਨੀ ਕਿਸੇ ਨੂੰ ਕੁਝ ਵੀ ਜਾਣਦਾ ਉਹ ਤੇ ਬੜਾ ਹੀ ਨਿਰਭੈ ਹੋਇਆ ਹੈ ਬੈਠਿਓ ਸਦਨ ਗਰਭ ਮਨ ਮਾਹੋ ਆਪਣੇ ਘਰ ਦੇ ਚ ਬੈਠਾ ਦੇ ਮਨ ਦੇ ਚ ਮੇਰੇ ਛੋਟੇ ਭਰਾ ਗੁਰੂ ਅਰਜਨ ਦੇਵ ਜੀ ਦੇ ਬੜਾ ਹੀ ਗਰਭ ਬੜਾ ਹੀ ਕਹਿੰਦਾ ਹੰਕਾਰ ਹੈ ਚਿੱਤ ਤੇ ਤੁਮਰੋ ਤਰਾਸ ਵਿਸਾਰਿਓ ਵੇਖੋ ਤੁਹਾਡਾ ਵੀ ਚਿੱਤ ਦੇ ਵਿੱਚ ਉਹਨੇ ਡਰ ਭੁਲਾਇਆ ਹੈ ਉਹਨੂੰ ਡਰ ਨੀ ਕੋਈ ਵੀ ਜਹਾਂਗੀਰ ਬਾਦਸ਼ਾਹ ਹੈ ਇੱਥੋਂ ਦਾ ਕਹਿਓ ਨਾ ਮਾਨੈ ਮੈਂ ਕਹਿ ਹਾਰਿਓ ਮੈਂ ਬੜੀ ਜਰਾ ਕਹਿ ਕਹਿ ਕੇ ਹਾਰ ਗਿਆ ਪਰ ਮੇਰਾ ਕਿਆ ਹੋਇਆ ਨੀ ਉਹਨੇ ਮੰਨਿਆ ਮੈਂ ਰਾਵਰ ਕੀ ਦਿਸ ਚੱਲ ਆਇਓ ਤੇ ਮੇਰੀ ਗੱਲ ਨੀ ਬਣੀ ਤੇ ਜਹਾਂਗੀਰ ਬਾਦਸ਼ਾਹ ਮੈਂ ਫਿਰ ਤੁਹਾਡੇ ਤੇ ਭਰੋਸਾ ਰੱਖ ਕੇ ਤੁਹਾਡੇ ਵੱਲ ਚੱਲ ਕੇ ਆ ਗਿਆ ਤਉ ਨ ਸੰਕਤ ਕੁਛ ਡਰ ਪਾਇਓ ਤੇ ਫੇਰ ਵੀ ਵੇਖ ਲੋ ਮੇਰੇ ਛੋਟੇ ਭਰਾ ਨੇ ਕੋਈ ਕਹਿੰਦੇ ਵੀ ਸੰਕੋਚ ਨੀ ਕੀਤਾ ਸ਼ੰਕਾ ਨੀ ਕੀਤਾ ਕੋਈ ਡਰ ਨੀ ਮੰਨਿਆ ਕਹਿੰਦਾ ਵੀ ਜਾਣਾ ਤੇ ਜਾ ਬਾਦਸ਼ਾਹ ਕੋਈ ਏਦਾਂ ਦੀਆਂ ਗੱਲਾਂ ਕਹਿੰਦਾ ਹੈ ਕੀਜੈ ਹਮਰੋ ਨਿਆਇ ਨਬੇੜਾ ਇਸ ਕਰਕੇ ਹੇ ਜਹਾਂਗੀਰ ਬਾਦਸ਼ਾਹ ਮੇਰੇ ਨਾਲ ਨਿਆਂ ਦਾ ਨਬੇੜਾ ਕਰ ਤੁਮ ਤੋ ਕੀਨ ਖੁਦਾਏ ਬਡੇਰਾ ਕਿਉਂਕਿ ਖੁਦਾ ਨੇ ਤੈਨੂੰ ਹਿੰਦੁਸਤਾਨ ਦਾ ਵੱਡਾ ਬਾਦਸ਼ਾਹ ਬਣਾਇਆ ਹੈ ਨਿਆਉ ਕਰਨ ਤੇ ਤਖਤ ਬਿਰਾਜਾ ਨਿਆਉ ਕਰਨ ਵਾਸਤੇ ਤੂੰ ਦਿੱਲੀ ਦੇ ਤਖਤ ਤੇ ਬੈਠਾ ਹੈ ਤੇ ਮੇਰੇ ਨਾਲ ਨਿਆਉ ਕਰਕੇ ਮੈਨੂੰ ਛੇਤੀ ਗੁਰੂ ਬਣਾ ਦੇ ਵੱਡਾ ਇਹੀ ਧਰ
धर्म तुमको उपराजा। क्योंकि तेरा धर्म यही बनता है भी तेरा यही कहते भी हक बनता है भी तू मैनू गुरु बनावे। सुन हजरत अचरज और तारा उचियां दीयां गल्लां सुन के ते जहांगीर बादशाह ने बड़ी हैरानी मनी अपने अंदर। यह अजोग क्या इन्हों उचारा कह लगा मैं सोचा सी भी वैसे किसे काम आए पर ये तो बड़ी अजोग जी गल इस पृथ्वी जग ने कही है। की गल कही है शांत मती सतगुर की गादी। क्योंकि मैं सुनिया दे वेखिया है भी गुरु घर दी गुरता गदी ते बड़ी शांत मते वाली है शांतमई है। तिन महरार कुतो फरियादी ओ गुरता गदी ओ गुरु घर दे कहंदे भी ये किवें फरियाद करनी है के कहंदे भी रार झगड़ा पै गया उथे तावना विच लड़ाई करनी फरियाद करनी है तो हो ही नहीं सकती। गुरता गद्दी वाले कभी फरियाद ही नहीं करते। जेकर कलह आप मैं डारे ये जड़ी कले है अपने विच केवे कहंदे भी ये पाई फिरदा है। क्योंकि गुरु नानक देव महाराज साहिब जी दे घर दे ओ तां सुनया है भी शांतमई रहिंदे है किसे अगे कोई फरियाद नहीं करते कोई तरला नहीं करते। पर जेकर कलह आप में डारे भी जे करके ओ भी अपने विच इदां कले पौण होरां दे वांग कहां अपर नर अहम बेचारे होर लोग कहंदे बेचारे की है फिर आम लोकां दी की गल करिए जे गुरु घर विच इदां होवे। देखो क्या अचरज ए माया आए जागीर पृथ्वी दीआं गल्लां सुन के सोचदा वेखो भी ए माया की शै है अचरज ही है। लग दीर्घ नर जाहे भरमाया इस माया ने वड्डे छोटे सारे भरमाए चुप करके बैठा रहा गादी पावत एक ही सोचता है भी जेड़ी गद्दी होंदी है ना तो एक जना ही पौंदा होंदा है सारे थोड़ा गद्दी ते बैठे हन। अपरे फिरादी होत बादशाह जी नूं पता है कहिंदा है भी जदों कोई तखत ते इक बवे ते बाकी बड़ियां फरियादां करदे है भी गद्दी फलाना लै गया इहदे भी गद्दी तां इक नूं वी नहीं होंदी बाकी फरियादी बणदे ही होंदे भी सानूं हक नहीं मिलिया। मशादी होए सभन के ये क्योंकि सारिआं दे मन दे विच कहिंदे भी हुण संतुष्टी हो सकदी सारिआं नूं किवें खुश करिए। मत सार हिरदे उदोत इस करके जिहड़ा गद्दी ते बहिंदा है ते दूजा अंदर ईरखा लै आउंदा इही कारण लगदा है पृथ्वी जग दा। दोहरा बहु विचार हजरत करियो बड़ी सोच विचार जहांगीर ने कीती सिमरी पूर्व बात पहली कोई एक गल भी इन्हे चेते कीती है सुने हो तो किस पास दे कहिंदे भी इन्हे किसे दे कोलो पाप वजीर खान गुरु घर दा सिख सी एक पातशाह को रहिंदा ओहदे कोलो सुनिया सी श्री गुर केर बरतांत गुरु घर दा सारा बरतांत ओहनू पता सी सवैया छंद रामदास श्री सतगुर पूर्ण जहांगीर नूं पता सी भी जो गुरु रामदास साहिब जी पूर्ण सतगुरु हन गादी पर लग सुत बैठाए उन्हां ने अपने मगरों गुरता गद्दी ते अपने हुंदिआं ही छोटे पुत्र गुरु अर्जन देव साहिब जी ने बिठा दिता विराजमान किया है। आप समाए गए सचखंड सो आप सचखंड नु चले गए ज्योति जो समा गए हन वड सुत पर ना प्रसन्न रहाए ए भी बादशाह ने सुनिया सी भी वड्डे पुत्र दे उत्ते गुरु रामदास जी खुश नहीं रहिंदे रहे ਉਹ ਪ੍ਰਸੰਨ ਨਹੀਂ ਸਨ ਸੇਵਾ ਕਰੀ ਨਾ ਜਾਂਦੇ ਛੂਛੋ ਕਿਉਂਕਿ ਸੇਵਾ ਨਹੀਂ ਕੀਤੀ ਆਪਣੇ ਪਿਤਾ ਗੁਰੂ ਦਾ ਬਚਨ ਨਹੀਂ ਮੰਨਿਆ ਇਸੇ ਕਰਕੇ ਵੱਡਾ ਹੋਣ ਦੇ ਬਾਵਜੂਦ ਖਾਲੀ ਰਹਿ ਗਿਆ। ਗੁਰਤਾ ਦਈ ਨਾ ਸਭ ਸੁਖ ਦਾਏ ਸਭ ਦੇ ਸੁੱਖਾਂ ਦੇ ਦੇਣ ਆਈ ਗੁਰਤਾ ਗੱਦੀ ਗੁਰੂ ਰਾਮਦਾਸ ਜੀ ਇਸੇ ਕਰਕੇ ਪ੍ਰਿਥੀ ਜਤ ਨੂੰ ਨਹੀਂ ਦਿੱਤੀ। ਇਹ ਗੱਲ ਪਹਿਲਾਂ ਹੀ ਬਾਦਸ਼ਾਹ ਨੇ ਸੁਣੀ ਸੀ ਕਿਉਂਕਿ ਸਰਕਾਰਾਂ ਨਾ ਹਰ ਇੱਕ ਚੀਜ਼ ਦਾ ਗੁਪਤਚਾਰ ਆਪਣੇ ਬੰਦਿਆਂ ਲਈ ਧਿਆਨ ਰੱਖਦੀਆਂ ਨੇ। ਅੱਜ ਦੇ ਸਮੇਂ 'ਚ ਵੀ ਜਿੰਨੇ ਵੀ ਅਸਥਾਨ ਬਣੇ ਨੇ ਉਹਨਾਂ ਸਾਰਿਆਂ ਬਾਰੇ ਸਰਕਾਰਾਂ ਬੈਠੀਆਂ ਦਿੱਲੀ 'ਚ ਜਾਣਕਾਰੀ ਰੱਖਦੇ ਆ। ਉਹਨਾਂ ਦੇ ਬੰਦੇ ਛੱਡੇ ਹੋਏ ਸੰਗਤ ਦਾ ਰੂਹ ਵੀ ਸੰਗਤ 'ਚ ਬੈਠੇ ਹੁੰਦੇ ਆ ਹਰ ਇੱਕ ਰਿਪੋਰਟ ਦਿੰਦੇ ਆ ਹਫ਼ਤੇ ਪਿੱਛੋਂ ਆਪਣੇ ਅਫਸਰਾਂ ਨੂੰ ਉਹ ਅੱਗੇ ਤੋਂ ਅੱਗੇ ਅਤੇ ਉਹ ਦਿੱਲੀ ਦਰਬਾਰ ਤੀਕਰ ਜਾਂਦੀ ਅੱਜ ਤੀਕਰ ਅਤੇ ਉਹ ਜਹਾਂਗੀਰ ਬਾਦਸ਼ਾਹ ਦੇ ਕੋਲ ਵੀ ਖਬਰ ਸੀ ਪ੍ਰਿਥੀ ਨੂੰ ਇਹ ਸੀ ਵੀ ਜੋ ਮੈਂ ਕਹਿਤਾ ਉਹਨੇ ਮੰਨ ਲੈਣਾ ਹੈ। ਪਰ ਸਰਕਾਰਾਂ ਨੇ ਆਪਣੇ ਗੁਪਤਚਰਾਂ ਦੇ ਆਪਣੇ CID ਇੰਟੈਲੀਜੈਂਸ ਦੇ ਰਾਹੀਂ ਹਰ ਇੱਕ ਜਾਣਕਾਰੀ ਰੱਖੀ ਹੁੰਦੀ ਹੈ।
ਤੇ ਵਜ਼ੀਰ ਖਾਨ ਹੈ ਗੁਰੂ ਘਰ ਦਾ ਪ੍ਰੇਮੀ ਸੀ, ਉਹ ਤੋਂ ਪਤਾ ਲੱਗਾ ਵੀ ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਹੈ। ਸੋ ਸਿਮਰਨ ਕਰ ਜਹਾਂਗੀਰ ਉਰ ਉਹ ਆਪਣੇ ਹਿਰਦੇ ਚ ਚੇਤੇ ਕਰਕੇ ਨਾ ਗੱਲ ਸਾਰੀ ਵਿਚਾਰ ਕੇ ਬਾਦਸ਼ਾਹ ਨੇ ਬੋਲਿਓ ਸਭ ਸੋ ਦੀਨ ਸੁਣਾਏ, ਸਾਰਿਆਂ ਨੂੰ ਬੋਲ ਕੇ ਤੇ ਇਹ ਗੱਲ ਸੁਣਾ ਦਿੱਤੀ ਸਮਝਾ ਦਿੱਤੀ। ਸ੍ਰੀ ਨਾਨਕ ਘਰ ਕੇ ਹਮ ਸੇਵਕ ਕਹਿਣ ਲੱਗਾ ਇਹ ਪ੍ਰਿਥੀ ਜਾਂਦਾ ਸੀ ਤੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਸੇਵਾਦਾਰ ਹਾਂ। ਕਿਮ ਸਵਾਮੀ ਕੋ ਕਰ ਹੈ ਨਿਆਏ, ਅਸੀਂ ਆਪਣੇ ਮਾਲਕਾਂ ਦਾ ਨਿਆਂ ਕਿਵੇਂ ਕਰ ਸਕਦੇ, ਜਿਹੜਾ ਨੀਵਾਂ ਹੋਵੇ ਨਿੱਕਾ ਹੋਵੇ ਉਹਦੇ ਨਾਲ ਤੇ ਨਿਆਂ ਕਰੀਏ ਵੀ ਤੂੰ ਏਦਾਂ ਮੰਨ ਲਾ ਤੂੰ ਏਦਾਂ ਕਰ, ਜਿਹੜੇ ਵੱਡੇ ਹੋਣ ਉਹਨਾਂ ਨੂੰ ਕਿਵੇਂ ਅਸੀਂ ਕਹਿ ਸਕਦੇ ਹਾਂ। ਸ੍ਰੀ ਸਤਿਗੁਰ ਹੀ ਕਰੇ ਨਿਬੇੜਨ, ਜਹਾਂਗੀਰ ਕਹਿੰਦਾ ਇਹ ਤਾਂ ਗੁਰੂ ਨਾਨਕ ਸਾਹਿਬ ਆਪ ਹੀ ਨਿਬੇੜਾ ਕਰਨ, ਆਪ ਹੀ ਤੁਹਾਡਾ ਨਿਆਂ ਕਰਨ। ਇਹੀ ਭਾਵਨਾ ਹਿਰਦੇ ਵਸਾਏ, ਇਹੀ ਮੇਰੇ ਹਿਰਦੇ ਦੇ ਵਿੱਚ ਭਾਵਨਾ ਹੈ ਵੀ ਮੈਂ ਨਹੀਂ ਦਖਲ ਅੰਦਾਜ਼ੀ ਕਰ ਸਕਦਾ। ਇਹ ਬਾਦਸ਼ਾਹ ਬਹੁਤ ਸਮਝ ਵਾਲੀ ਗੱਲ ਕਰ ਰਿਹਾ, ਪਰ ਜਿਹੜੇ ਲਾਗੇ ਰਹਿਣ ਵਾਲੇ ਲੋਕ ਹੁੰਦੇ ਚੁੱਕ ਚੁੱਕ ਕੇ ਕਦੀ ਸਮਾਂ ਹੁੰਦਾ ਉਹ ਪੁੱਠੀ ਗੱਲ ਸਿਖਾ ਹੀ ਦਿੰਦੇ। ਜਹਾਂਗੀਰ ਦੀ ਮੱਤ ਵੀ ਉਹਨਾਂ ਮਾਰ ਹੀ ਦਿੱਤੀ ਸੀ ਸਮਾਂ ਪਾ ਕੇ, ਪਰ ਹੁਣ ਸਮਝ ਦੀ ਗੱਲ ਕਹਿੰਦਾ ਹੈ। ਕਹਿੰਦਾ ਵੀ ਅਸੀਂ ਕਿਵੇਂ ਗੁਰੂ ਘਰ 'ਚ ਸਰਕਾਰੀ ਦਖਲ ਕਰੀਏ, ਜਦੋਂ ਸਰਕਾਰਾਂ ਦਖਲ ਕਰਦੀਆਂ ਇਹ ਤਾਂ ਸਰਕਾਰਾਂ ਗਰਕ ਹੀ ਹੁੰਦੀਆਂ ਰਹੀਆਂ ਨੇ ਸ਼ੁਰੂ ਤੋਂ, ਇਹ ਤੋਂ ਡਰਦਾ ਹੀ। ਜਹਾਂਗੀਰ ਕਹਿੰਦਾ ਨਾ ਵੀ ਅਸੀਂ ਨੀ ਕੁਝ ਕਹਿ ਸਕਦੇ, ਘੱਟ ਘੱਟ ਮੈਂ ਸਭ ਅੰਤਰ ਜਾਮੀ, ਮਹਾਰਾਜ ਘੜਾ ਘੜਾ ਦੇ ਅੰਤਰ ਜਾਮੀ ਹਨ। ਸੁਣੇ ਪੁਕਾਰ ਨਾ ਬਿਰਥੀ ਜਾਏ, ਬਾਦਸ਼ਾਹ ਕਹਿੰਦਾ ਉਹਨਾਂ ਅੱਗੇ ਪੁਕਾਰ ਕਰ। ਹਾਂ ਉਹਨਾਂ ਦੇ ਅੱਗੇ ਪੁਕਾਰ ਕੀਤੀ ਬਿਰਥੀ ਨੀ ਜਾਂਦੀ, ਸਾਡੇ ਦੇ ਵੱਡੇ ਆਪ ਪੁਕਾਰਾਂ ਕਰਦੇ ਰਹੇ। ਸ੍ਰੀ ਗੁਰੂ ਰਾਮਦਾਸ ਨੇ ਆਪ ਹੀ, ਗੁਰੂ ਰਾਮਦਾਸ ਜੀ ਨੇ ਆਪ ਹੀ ਆਪਣੇ ਹੁੰਦੇ ਆ ਲੱਖ ਲਾਇਕ ਲਗ ਸੁੱਤ ਬੈਠਾਏ, ਲੋਕ ਜਾਣ ਕੇ ਆਪਣੇ ਛੋਟੇ ਪੁੱਤਰ ਗੁਰੂ ਅਰਜਨ ਸਾਹਿਬ ਨੂੰ ਗੁਰਿਆਈ ਤੇ ਬਿਠਾਇਆ, ਉਹ ਕਿਹੜਾ ਆਪਣੇ ਆਪ ਗੁਰੂ ਬਣੇ ਨੇ। ਜਿਨ ਕੀ ਕਰੀ ਨਾ ਮੇਟੈ ਹਮ ਕਿਮ, ਇਸ ਕਰਕੇ ਗੁਰੂ ਰਾਮਦਾਸ ਜੀ ਦੀ ਕੀਤੀ ਹੋਈ ਨੂੰ ਮੈਂ ਕਦੀ ਵੀ ਮੇਟ ਨਹੀਂ ਸਕਦਾ। ਜਿਮ ਜੀਵਤ ਹੀ ਗਏ ਨਬੇਰ, ਅਜੇ ਆਪਣੇ ਹੁੰਦੇ ਹੀ ਉਹ ਨਬੇੜਾ ਕਰਦੇ ਆ ਕਰ ਗਏ ਆ, ਤੇ ਬਾਦਸ਼ਾਹ ਕਹਿੰਦਾ ਹੁਣ ਉਹਦੇ ਵਿੱਚ ਮੈਂ ਕਿਵੇਂ ਕੋਈ ਦਖਲ ਦੇਵਾ। ਗੁਰਤਾ ਉਚਿਤ ਤੋਹੇ ਕੋ ਦੇਖਤ, ਇਹ ਪੁੱਛੀ ਜਾਣ ਜੇ ਗੁਰਤਾ ਗੱਦੀ ਦੇ ਯੋਗ ਤੈਨੂੰ ਵੇਖ ਲੈਂਦੇ ਵੀ ਤੂੰ ਗੁਰੂ ਬਣ ਦੇ ਲਾਇਕ ਹੈ। ਨੀਤ ਭਲੇ ਨਾ ਹੋ ਤੋ ਕੁਛ ਬੈਰ, ਤੈਨੂੰ ਗੁਰਤਾ ਗੱਦੀ ਦੇ ਦਿੰਦੇ ਤੇਰੇ ਨਾਲ ਕਿਹੜਾ ਵੈਰ ਸੀ, ਤੂੰ ਵੀ ਤੇ ਉਹਨਾਂ ਦੀ ਗੋਦ ਵਿੱਚ ਖੇਡੇ ਆਈ ਆ, ਜੇ ਤੇਰੇ ਵਿੱਚ ਕੋਈ ਵੇਖਦੇ ਚੱਜ ਤੇ ਤੈਨੂੰ ਗੁਰੂ ਬਣਾ ਜਾਂਦੇ। ਕਰ ਸੰਤੋਖ ਨਮਰ ਚਿਤ ਹੋਵੋ, ਇਸ ਕਰਕੇ ਸੰਤੋਖ ਕਰ ਜਿੰਨਾ ਕੁ ਦੇ ਗਏ ਹੈ ਤੇ ਨਿਮਰਤਾ ਵਿੱਚ ਚਿਤ ਲਿਆ। ਉਚਿਤ ਤੁਮੋ ਤੇ ਲਾਗੋ ਪੈਰ, ਤੇ ਬਾਦਸ਼ਾਹ ਨੇ ਵੀ ਕਹਿਤਾ ਵੀ ਤੈਨੂੰ ਤਾਂ ਪ੍ਰਿਥੀ ਜਨ ਯੋਗ ਇਹੀ ਆ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਪੈਰੀ ਚਰਨੀ ਲੱਗ ਜਾ ਕੇ। ਗਨ ਗੁਣ ਮੈਂ ਵੱਡੋ ਵੱਡੋ ਸੋ ਜਾਨੋ, ਗੁਣ ਮੈਂ ਵੱਡੋ ਵੱਡੋ ਸੋ ਜਾਨੋ, ਗੁਣਾਂ ਵਿੱਚ ਵੱਡੇ ਹੈ ਤੇ ਇਸ ਕਰਕੇ ਉਹਨਾਂ ਨੂੰ ਤੂੰ ਵੱਡੇ ਹੀ ਜਾਣ। ਹੁਣ ਲੱਗ ਗੁਣ ਮੈਂ ਤੇ ਲੱਗ ਹੀ ਹੇਰ, ਤੂੰ ਗੁਣਾਂ ਵਿੱਚ ਛੋਟਾ ਹੈ ਤੇ ਆਪਣੇ ਆਪ ਨੂੰ ਹੁਣ ਛੋਟਾ ਹੀ ਵੇਖ, ਉਮਰ ਨਾ ਵੇਖ ਕਿ ਮੇਰੀ ਵੱਡੀ ਹੈ। ਗੱਜ ਦੀਰਘ ਲੱਗ ਸ਼ੇਰ ਹੇਰੀਅਤ, ਅਜੇ ਵੇਖ ਵੀ ਹਾਥੀ ਜਿਹੜਾ ਵੇਖਣ ਨੂੰ ਤੇ ਵੱਡਾ ਹੁੰਦਾ ਹੈ ਤੇ ਸ਼ੇਰ ਵੇਖਣ ਨੂੰ ਛੋਟਾ ਹੁੰਦਾ। ਇੱਕ ਪਤ ਨਾਮ ਅਧਿਕ ਗੁਣ ਜਾਏ, ਹਾਥੀ ਵੱਡਾ ਸ਼ੇਰ ਛੋਟਾ ਆਉਂਦਾ, ਪਰ ਫੇਰ ਵੀ ਸ਼ੇਰ ਦਾ ਜਿਹੜਾ ਨਾਮ ਹੈ ਉਹ ਗੁਣਾ ਕਰਕੇ ਵੱਡਾ ਜਾਣਿਆ ਜਾਂਦਾ। ਵੀ ਕੱਲਾ ਆਪਣਾ ਗੂਗਲ ਦਾ ਨਾ ਵੇਖ ਵੀ ਮੇਰਾ ਢਿੱਡ ਵੱਡਾ ਤੇ ਮੈਂ ਵੱਡਾ, ਕਹਿੰਦੇ ਵੀ ਹਾਥੀ ਤੇ ਕਿੱਡਾ ਵੱਡਾ ਹੁੰਦਾ ਹੈ, ਪਰ ਕੋਈ ਇਹ ਥੋੜਾ ਕਹਿੰਦਾ ਵੀ ਹਾਥੀ ਬਣ, ਇਹੀ ਕਹਿੰਦੇ ਬੱਬਰ ਸ਼ੇਰ ਬਣ। ਤੇ ਜੇ ਕੋਈ ਢਿੱਲੜਾ ਜਿਹਾ ਹੋਵੇ ਕਹਿੰਦੇ ਕੀ ਹਾਥੀ ਵਾਂਗੂ ਕਹਿੰਦੇ ਫੁੱਲਿਆ, ਉਹਨੂੰ ਸਗੋਂ ਨਰਾਦਰੀ ਦਿੰਦੇ ਹੈ। ਤੇ ਬਾਦਸ਼ਾਹ ਵੀ ਇਹੀ ਉਦਾਹਰਨ ਦਿੰਦਾ ਵੀ ਕਹਿੰਦੇ ਵੀ ਹਾਥੀ ਤੇ ਸ਼ੇਰ ਵੱਲ ਵੇਖ, ਸ਼ੇਰ ਦੀ ਵਡਿਆਈ ਗੁਣਾ ਕਰਕੇ ਹੈ। ਫਟਕ ਵੱਡੋ ਨੇ ਗ੍ਰਹਿਣ ਕਰੇ ਕੋ, ਇਸ ਪ੍ਰਕਾਰ ਦੇ ਨਾਲ ਜਿਹੜਾ ਬਲੋਰ ਹੁੰਦਾ ਹੈ ਉਹ ਕਹਿੰਦੇ ਵੇਖਣ ਵਾਸਤੇ ਤਾਂ ਬੜਾ ਵੱਡਾ ਹੁੰਦਾ ਹੈ ਕੱਚ ਦਾ ਬਲੋਰ। ਹੀਰਾ ਉੱਜਲ ਲੇਹ ਤਠਾਣ, ਪਰ ਕੋਈ ਕਹਿੰਦੇ ਕੱਚ ਨੂੰ ਗ੍ਰਹਿਣ ਨਹੀਂ ਕਰਦਾ, ਹੀਰਾ ਉੱਜਲ ਹੁੰਦਾ ਹੈ ਛੋਟਾ ਹੁੰਦਾ ਹੈ ਪਰ ਉਹਦਾ ਮੁੱਲ ਜ਼ਿਆਦਾ ਹੁੰਦਾ ਹੈ, ਉਹਦੀ ਵਡਿਆਈ ਜ਼ਿਆਦੀ ਹੁੰਦੀ ਹੈ। ਸੰਖ ਅਸੰਖ ਨਾ ਪਹਿਰੇ ਕੋ, ਕਹਿੰਦੇ ਵੀ ਸੰਖ ਅਸੰਖ ਨਾ ਪਹਿਰੇ ਕੋ, ਜਿਹੜੇ ਸੰਖ ਨੇ ਉਹਨਾਂ ਦੀ ਗਿਣਤੀ ਹੋਈ ਕਹਿੰਦੇ ਮਹਾਨ ਹੈ। ਮੁਕਤਾ ਦਿਪਤ ਭੂਖਣ ਥਾਣ, ਕਹਿੰਦੇ ਸੰਖ ਨਹੀਂ ਪਾਉਂਦਾ ਪਰ ਮੋਤੀ ਪਾਉਂਦਾ ਨਾ, ਮੋਤੀ ਤਾਂ ਜਿਹੜੇ ਛੋਟੇ ਹੁੰਦੇ ਤੇ ਗਿਣਤੀ ਚ ਵੀ ਘੱਟ ਹੁੰਦੇ ਹਨ,
ਇਹ ਕਰਕੇ ਸੰਖ ਦੇ ਨਾਲੋਂ ਵੀ ਸੁੱਚੇ ਮੋਤੀਆਂ ਦੀ ਜਿਹੜੀ ਮਹਾਨਤਾ ਉੱਤਮਤਾ ਹੀ ਹੁੰਦੀ ਉਹਨੂੰ ਗਹਿਣੇ ਦੇ ਥਾਂ ਪਾਉਂਦੇ ਹਨ। ਪੀਤਰ ਪਰ ਹਰ ਹੋਏ ਕਨੇਰੋ ਪਿੱਤਲ ਭਾਰੇ ਕਹਿੰਦੇ ਜਿੰਨਾ ਮਰਜ਼ੀ ਹੋਵੇ ਸਾਰੇ ਉਹਨੂੰ ਪਰਾ ਹੀ ਕਰਦੇ ਹਨ। ਕੰਚਨ ਥੋਰ ਧਰੇ ਨਿਜ ਪਾਨ ਸੋਨਾ ਥੋੜਾ ਹੀ ਹੋਵੇ ਤੇ ਉਹਨੂੰ ਹੀ ਆਪਣੇ ਹੱਥਾਂ ਸਾਂਭ ਕੇ ਰੱਖਦੇ ਹਨ। ਗੁਣ ਤੇ ਵੱਡੋ ਇਸੀ ਤੇ ਜਾਣੋ ਇਸ ਕਰਕੇ ਤੇਰੇ ਤੋਂ ਪ੍ਰਿਥੀ ਜਾਂਦਾ ਗੁਣਾਂ ਵਿੱਚ ਵੱਡੇ ਨੇ ਗੁਰੂ ਅਰਜਨ ਦੇਵ ਜੀ ਇਹ ਜਾਣਦਾ। ਪਿਤਾ ਤੁਮਾਰੇ ਪਰਖਣ ਕੀ ਨਾ ਇਹ ਗੱਲ ਤੁਹਾਡੇ ਪਿਤਾ ਗੁਰੂ ਰਾਮਦਾਸ ਜੀ ਨੇ ਆਪ ਪਰਖੀ ਹੈ। ਅਪਰਨ ਤਿਨੋ ਸਮਾਨ ਤੇ ਗੁਰੂ ਰਾਮਦਾਸ ਜੀ ਦੇ ਵਰਗਾ ਸਮਾਨ ਜੋਹਰੀ ਹੋਰ ਕੌਣ ਹੈ। ਅਲਪ ਵਿਸਾਲ ਲੇਤ ਸ਼ੁਭ ਚੀਨ ਛੋਟਾ ਕੌਣ ਹੈ ਵੱਡਾ ਕੌਣ ਹੈ ਸਾਰਾ ਕੁਝ ਪਰਖਣ ਵਾਲੇ ਨੇ। ਕਰੀ ਤਿਨੋ ਕੀ ਹਮ ਕਿਮ ਮੇਟ ਉੱਥੇ ਪਾਤਸ਼ਾਹ ਦੀ ਕੀਤੀ ਨੂੰ ਅਸੀਂ ਕਿਵੇਂ ਰੋਕ ਮੇਟ ਸਕਦੇ ਹਾਂ ਉਲਟਾ ਕਿਵੇਂ ਸਕਦੇ ਹਾਂ। ਮਹਾਂਪੁਰਖ ਗੁਣ ਗਨ ਮੈਂ ਪੀਨ ਬੜੇ ਮਹਾਨ ਪੁਰਖ ਦੇ ਗੁਣਾਂ ਦੇ ਵਿੱਚ ਵੀ ਵੱਡੇ ਸਨ। ਜਿਨ ਕੋ ਨਮਸਕਾਰ ਨਿਤ ਕਰਨੀ ਜਿਨ੍ਹਾਂ ਨੂੰ ਨਿਤ ਮੱਥਾ ਟੇਕਣਾ ਬਣਦਾ ਹੈ। ਕਿਵ ਸਮਤਾ ਚਾਹੈ ਜੋ ਪ੍ਰਵੀਨ ਇਹੋ ਜਿਹਾ ਕਿਹੜਾ ਚਤੁਰ ਹੈ ਵੀ ਉਹਨਾਂ ਦੀ ਬਰਾਬਰੀ ਕਰੇ ਜਿਨ੍ਹਾਂ ਨੂੰ ਮੱਥਾ ਟੇਕਣ ਨਾਲ ਲਾਭ ਹੁੰਦਾ ਹੈ। ਪ੍ਰਿਥੀ ਚੰਦ ਨੂੰ ਇਹ ਜਦੋਂ ਗੱਲਾਂ ਕਹੀਆਂ ਬਾਦਸ਼ਾਹ ਨੇ ਤੇ ਸੁਣ ਕੇ ਬੜਾ ਕਹਿੰਦੇ ਵੀ ਇਹਨਾਂ ਦੇ ਜਿਵੇਂ ਧੌਣੀ ਨੀਵੀਂ ਪੈ ਗਈ ਵੀ ਹੁਣ ਤਾਂ ਬਸ ਧਰਤੀ ਜੀ ਗੱਡਿਆ ਜਾਵਾਂ। ਫਿਰ ਵੀ ਬਾਦਸ਼ਾਹ ਨੇ ਮੂੰਹ ਲਿਹਾਜਾ ਕਰਕੇ ਕੋਈ ਧਰਤੀ ਇਹਨੂੰ ਦੇ ਦਿੱਤੇ ਜਿੱਥੇ ਗੁਰੂ ਕੋਠੇ ਨਗਰ ਵਸਾਇਆ। ਮਹਾਰਾਜ ਸਾਹਿਬ ਜੀ ਦੇ ਪਾਵਨ ਇਤਿਹਾਸ ਵਿੱਚੋਂ ਇਹ ਇਤਿਹਾਸ ਦੀ ਸਾਖੀ ਕਹਿੰਦੇ ਆ ਵਿਚਾਰਦੇ ਹੋਈਆਂ ਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ ਮਹਾਰਾਜ ਸੰਗਤ ਬਖਸ਼ਿੰਦ ਬਖਸ਼ਣਹਾਰ ਹੈ ਬਖਸ਼ ਦੇਣਾ ਸਾਹਿਬ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਪਰੰਪਰਾ ਪ੍ਰਾਰੰਭਤਾ ਹੋਈ ਹੈ। ਅੱਜ ਕੱਲ੍ਹ ਨੂੰ ਨਗਰ ਕੀਰਤਨ ਸਜਾਏ ਜਾਣੇ ਹਨ ਅਤੇ ਗੁਰੂ ਮਹਾਰਾਜ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਦਿਹਾੜਿਆਂ ਦੇ ਸਮੇਂ ਭੋਗਾਂ ਤੋਂ ਉਪਰੰਤ ਗੁਰਮਤਿ ਸਮਾਗਮ ਹੋਣਗੇ। ਆਪ ਸਮੂਹ ਸਿੱਖ ਸੰਗਤਾਂ ਮਾਈ ਭਾਈ ਗੁਰਸਿੱਖਾਂ ਦੇ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਕੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਲਾਹ ਪ੍ਰਾਪਤ ਕਰਨਾ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ ਹੇ ਸਮਰਾਥ ਅਗਮ ਪੂਰਨ ਹੋਏ ਮਯਾ ਧਾਰ ਅਦ ਗੋਬ ਮਹਾ ਭਿਆਨ ਨਾਨਕ ਪਾਰੇ ਉਤਾਰ ਸਰਣਾਗਤੇ ਕਿਰਪਾ ਨਿਤ ਦਿਆਲ ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ ਜੋ ਸ਼ਰਧਾ ਕਰ ਸੇਮ ਦੇ ਵਾਹਿਗੁਰੂ ਪਾਰ ਉਤਾਰ ਵਾਹਿਗੁਰੂ ਜੀ ਕੀ ਫਤਿਹ।